जी दोस्तों, रेडियो चन परदेसी तुसी सुन रहे हो। चन परदेसी रेडियो ते गगनदीप एक बार फिर तो हाजिर है प्रोग्राम लेके, जिसका नाम है दीप लाइव शो। जिंदगी नू खुश होके जियो, क्योंकि हर रोज सिर्फ शाम ही नहीं टलदी, सूरज ही नहीं जांदा, सगो तुहाडी अनमोल जिंदगी जड़ी है ओ भी टलदी है, ओ भी एक एक लम्हा करके तुहाडे कोलो जांदी रहंदी है। सो इस करके हमेशा इस गल दा ख्याल रखो कि जदों ही शामां पैणियां ने ना, तुहाडी जिंदगी दा एक बहुत कीमती लम्हा, कीमती दिन अपने नाल लै जांदा। सो इस करके जिंदगी दा हर दिन कीमती है, ते हर पल दी सानू कदर करनी चाहीदी है, कोशिश करनी चाहीदी है कि जिंदगी दे विच खुशियां खिड़े है जिहड़े हमेशा बने रहन। असीं हमेशा यह सोचदे आ ना कि जदों खुशियां हुंदियां ने जिंदगी दे विच किन्ना चंगा लगदा है, पर जदों उदास हो जांदे आ ते जिंदगी दा एक एक लम्हा जिहड़ा ना ओह सालां बद्दी बतीत होण लग जांदा। सो इस करके जदों सानू इस चीज़ दा अहसास है कि औखे पल कढ़ने औखे हो जांदे ने, सो फिर बेहतरी इसे च ना कि औखे पलां नूं दूर रखिए, चंगे पल जिंदगी दे समेटिए, क्योंकि जे चंगे पल समेटांगे तां जिंदगी सौखी ते सुहानी हो सकदी है। हां, बहुत सारे औखे पल ते साडे अपने सहेड़े हुंदे ने, जिहड़ा साडा दिल ते दिमाग साडे नाल हमेशा खेडां खेडदा। कई बार किसी ते जैलसी करन ला दिंदा है, किसी तो खिझन ला दिंदा है, किसी दे बारे वैसे ही पुट्ठे विचार जिहड़े असीं बना के बैठ जांदे आ, बंदा भावें उहना माड़ा ना भी होवे, पर जे असीं सोच बना ली ते फिर साडा दिमाग सानूं कदे वी चंगा सोचण नहीं दिंदा। सो इस करके नैगेटिव ख्याल, बुरे विचार, बुरी सोच, इहनूं कदे वी अपने अंदर घर ना करन दो। हमेशा अपने वालों चंगा करदे जाओ, जो कोई बुरा करदा ना तां वी अपने आप भलाई दे विच कन्वर्ट हो जाऊगा, जदों तुसीं अपनी चंगाई हमेशा अपने नाल रखोगे। सो इसे करके तां कहिंदे आ कि जिवें सच थोड़े चिर लई दब्बिया जा सकदा, परमानेंटली कदे नहीं मरदा, उसे तरीके दे नाल जिहड़ी तुहाडी चंगाई है ना ओह कदे खत्म नहीं हुंदी, हमेशा तुहानू सही ते खुशियां दे रास्तियां वल लैके जांदी है, बस साथ निभाउण दी जरूरत हुंदी है चंगेपन दा। सो बिल्कुल जी, अज दे प्रोग्राम दीप लाइव शो दे विच असीं लैके आ गए अज सिलसिला तुहाडा सारयां दा पसंदीदा, जिसदा हमेशा वाह वास्ता पैंदा कला दे नाल, क्योंकि कला बहुत रंगां दे विच इस संसार दे विच मौजूद है। कुदरत दी जिहड़ी कला ओहदा ते कोई सानी है ही नहीं है, सो इसे तरीके दे नाल कुदरत ने हर एक नूं इक वखरी कला दे नाल निवाजिया, ते ओ कला बस थोड़ी जी पहचानन दी जरूरत हुंदी है, जदों असीं पहचान जांदे आ फिर असीं भी कलाकार बन जांदे आ। सो अज दे इस मंच ते जेकर तुहानूं लगदा तुहाडे अंदर कोई भी कला, तुसीं सोहणियां गल्लां करदे हो, कोई सोहणी गल तुसीं किते सुनी होई है, तुहानूं चंगी लगी है, तुहानूं लगदा कि जे दूजिआं नाल सांझी करांगे तां किसे ना किसे ते उहदा चंगा प्रभाव जरूर पऊगा, ते फिर उस गल नूं वी समेट के लै आओ इस कला मंच ते तुसीं साडे नाल अपनीआं रचनावां, कवितावां, कहानियां, अपनी आवाज दे विच गीत सानूं सुना सकदे हो, सोहणियां प्रेरणादायक गल्लां इस मंच ते लिया सकदे हो, क्योंकि अज दा मंच तुहाडा अपना। जे तुहाडा जी करदा है कि किसी नूं हसाणा है तां फिर चुटकले वी लिया सकदे हो। सो इस मंच ते आउण दे लई 762-698-3391 नंबर जिहड़ा उस नूं तुहानूं अपने फोन दे विच परमानेंटली सेव करके रखना पऊगा, क्योंकि जे तुहाडे कोल नंबर होगा तां ही तुहाडी सांझ साडे नाल बननी है। +91 जरूर लगा लियो, नंबर मैं फिर रिपीट कर दिंदी हां, 762-698-3391 ए साडा भारतीय स्टूडियो नंबर, जिस नूं डायल करके इस मंच ते तुसीं आ सकदे हो, साडे नाल सांझ बना सकदे हो। ते नाल इक गल होर, 2 दिन बाद 6 अप्रैल नूं जिहड़ा रेडियो चन परदेसी उस दा फंड रेजिंग डे है, सो बिल्कुल जी तुसीं अपना मन जे नहीं बनाया तां जरूर मन बनाओ रेडियो नूं सहयोग करन दे लई, ते सानू सदा तुहाडे सहयोग दी जरूरत रहिंदी है। हां, जबरदस्ती कोई नहीं है, जे वाकई तुहानू लगदा ना कि रेडियो दे प्रोग्राम चंगे ने, तुहाडे दिल नूं टुंबदे ने, तुहानू कुछ चंगा समा बतीत हुंदा रेडियो नूं सुन के, तां फिर जरूर असीं कहांगे कि रेडियो नूं सहयोग तुसीं जरूर करो। सो अज दे कलमंच सिलसिले दे विच साडे कोले तुहाडियां कॉल्स, तुहाडे मैसेजेस आउणे शुरू हो चुके ने। पहले साडे 2 कॉलर जिन्हां दी सांझ साडे नाल बन चुकी है, भीम सैन जी ते रणदीप खंगुड़ा जी, अज दोनों इस मंच ते ने, बहुत सारे मेरे कोल सुनेहे ते अज बिल्कुल नवे नवे स्रोतियां दे नंबर जिहड़े आ ओह वी साडे कोल पहुंच गए ने, जिन्हां दी आपां सांझ बनावांगे। ते प्रोग्राम च पहली कॉल भीम सैन जी दी कनैक्ट होई है, उस वक्त जगदीश राय जी वी आ रहे ने, ते रणदीप जी ते साडे नाल ऑलरेडी जुड़े ने। करदे हां प्रोग्राम दे विच फिर अज दी कला दी शुरुआत, पहले कलाकार ने जी भीम सैन जी, वेखिए फिर अपने नाल केहड़ी खास कला लैके इस मंच ते पहुंचे ने, अज केहड़े कलाकार बन के तमाम स्रोतियां दे नाल कला अपनी करनगे। सर जी, सो स्वागत भीम जी प्रोग्राम च। सब तो पहले तो आप ही रेडियो सुन रहे सारे स्रोतियां नूं अनिकेत राज अनिकाट वालों प्यार भरी नमस्कार, सत श्रीकाल जी। जी बिल्कुल, तुहानूं भी प्यार भरी नमस्कार, सत श्रीकाल, नाल नाल स्वागत अज दे इस प्रोग्राम च, जिस दे विच कला दे रंगां दी अज बौछार होण वाली है। सो वैसे तो नहीं आपां कहिंदे कि बरसात होवे, क्योंकि बहुत नुकसान हो रहा फसलां दा, पर हां कला दे रंगां दी जिहड़ी बरसात है इस प्रोग्राम च जरूर होणी है। किहड़ा रंग है फिर अज तुहाडे कोल? देखो कुछ गल्ला हुंदी है, तुसी आप ही कह के हटो भी कुछ गल्ला अपनी जिंदगी भर याद रहनी है।
ਤਾਂ ਇਹਦੇ ਚ ਕੀ ਹੁੰਦਾ ਕਿ ਕਈ ਚੀਜ਼ਾਂ ਹੁੰਦੀਆਂ ਸਾਲ ਬਾਅਦ ਬਣਾਈਆਂ ਜਾਂਦੀਆਂ ਜਿਵੇਂ ਜਨਮ ਦਿਨ ਹੋ ਗਿਆ, ਵਿਆਹ ਦੀ ਮੇਰੀ ਯੂਨੀਵਰਸਿਟੀ ਹੋ ਗਈ, ਬਾਕੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ ਜੀ। ਠੀਕ ਹੈ ਜੀ। ਤਾਂ ਕਹਿਣ ਦਾ ਮਤਲਬ ਕੀ ਹੈ ਵੀ 1988 ਚ ਮੈਰਿਜ ਹੋਈ, ਹੁਣ ਅੱਜ ਕਿਉਂ ਯਾਦ ਆ ਰਿਹਾ ਕਿਉਂਕਿ ਅਪ੍ਰੈਲ ਮਹੀਨੇ ਚ ਮੈਰਿਜ ਹੋਈ। ਮੈਂ ਇੱਕ ਗਲਤੀ ਘਰ ਬੈਠਾ ਸਰੋਤਿਆਂ ਨੂੰ ਬੇਨਤੀ ਕਰੂੰਗਾ ਕਿ ਇਹ ਜੀ ਗਲਤੀ ਨਾ ਕਰੋ, ਪਹਿਲਾਂ ਸੋਚ ਵਿਚਾਰ ਲਿਓ। ਨਵਾਂ ਨਵਾਂ ਮੇਰਾ ਵਿਆਹ ਹੋਇਆ, ਮੈਂ ਗੀਤ ਸੁਣਾ ਦਿੱਤਾ ਘਰਾਂ ਨੂੰ, ਤਾਂ ਉਹ ਗੀਤ ਮੈਨੂੰ ਅੱਜ ਤੱਕ ਗਾਉਣਾ ਪੈ ਰਿਹਾ, ਤਾਂ ਮੈਂ ਗੀਤ ਗਾ ਰਿਹਾ ਤੁਹਾਡੀ ਇਜਾਜ਼ਤ ਹੋਵੇ ਤਾਂ। ਹਾਂ ਬਿਲਕੁਲ ਜੀ, ਇਜਾਜ਼ਤ ਆ ਜਾਓ ਫਿਰ। ਉਹਦੇ ਚ ਕੀ ਹੈ ਕਿ ਰਾਜਰਾਣੀ ਕੀ ਕਹਿੰਦੀ ਹੈ ਤੇ ਭੀਮ ਨੂੰ ਕੀ ਸੁਣਨਾ ਪੈਂਦਾ। ਵਾਹ ਜੀ, ਮਤਲਬ ਪੂਰੀ ਕਹਾਣੀ ਬਿਆਨ ਕਰ ਰਹੇ ਹੋ ਫਿਰ ਜ਼ਿੰਦਗੀ ਦੀ। ਬਿਲਕੁਲ ਬਿਲਕੁਲ। ਆ ਜਾਓ ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੁਲ ਤੂ ਬੱਕਰੀਆਂ ਚਾਰੇ ਵੇ, ਚਿੱਤ ਕਰੇ ਹੋ ਜਾ ਸਾਧਨੀ, ਸੱਸ ਚੰਦਰੀ ਬੋਲੀਆਂ ਮਾਰੇ ਵੇ, ਚਿੱਤ ਕਰੇ ਹੋ ਜਾ ਸਾਧਨੀ, ਹਾਏ ਦਰ ਦਰ ਮੰਗਣਾ ਪਊ, ਜਾਣਾ ਕੁੰਭ ਤੇ ਪਊਗਾ ਮੇਲੇ ਨੀ, ਜੱਟੀਏ ਜੇ ਹੋ ਗਈ ਸਾਧਨੀ, ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਰਾਜ ਰਾਣੀਏ ਜੇ ਹੋ ਗਈ ਸਾਧਨੀ, ਪੱਟੇ ਜਾਣਗੇ ਸਰੋਤੇ ਸਾਰੇ ਨੀ, ਜੱਟੀਏ ਜੇ ਹੋ ਗਈ ਸਾਧਨੀ, ਹੋ ਪੱਕੀਆਂ ਪਕਾਈਆਂ ਖਾਣ ਨੂੰ, ਨਾ ਧੋ ਕੇ ਫੇਰਨੀ ਮਾਲਾ, ਕੁੰਭ ਮੰਗੂ ਰਹਿਣਾ ਨਿਕਰੇ, ਹੋਣਾ ਕੱਪੜਾ ਰਤਾਣਾ ਕਾਲਾ, ਰੱਬ ਦਾ ਭਜਨ ਕਰਨਾ ਭਜਨ ਕਰਨਾ, ਬਾਕੀ ਛੱਡ ਕੇ ਚਮੇਲੇ ਸਾਰੇ, ਚਿੱਤ ਕਰੇ ਹੋ ਜਾ ਸਾਧਨੀ, ਹੋ ਡੇਰੇ ਵਿਚ ਰਹਿਣ ਵੱਜਦੇ ਨਿੱਤ ਚਿਮਟਾ ਢੋਲ ਕੀ ਸ਼ੈਣੇ, ਬੈਠ ਕੇ ਬਜਾਈ ਟੱਲੀਆਂ ਬੈਠ ਕੇ ਬਜਾਈ ਟੱਲੀਆਂ, ਨਾ ਸਾਧਨੀ ਬਣੀ ਤੂੰ ਕਹਿਣੇ, ਉਹ ਸੁੰਬਰੇਗੀ ਡੇਰਾ ਤੜ ਕੇ, ਉਹ ਸੁੰਬਰੇਗੀ ਡੇਰਾ ਤੜ ਕੇ, ਸਾਧ ਆਪ ਤਾਂ ਰਹਿਣਗੇ ਬੇਲੇ ਨੀ, ਜੱਟੀਏ ਜੇ ਹੋ ਗਈ ਸਾਧਨੀ, ਉਹ ਵਿਆਹ ਕਰਵਾ ਕੇ ਫਸ ਗਈ, ਖਾਣ ਤੋੜ ਤੋੜ ਕਾਟੋੜੀ ਕੇ ਤੋਂ ਵਰ ਕੇ ਨਿਆਣੇ, ਵਿਆਹ ਕਰਵਾ ਕੇ ਫਸ ਗਈ, ਖੰਡ ਤੋੜ ਤੋੜ ਜਾਣ ਨੂੰ ਨਿਆਣੇ, ਜੇਠ ਮੇਰਾ ਰਹੇ ਕੂਰਦਾ, ਨਿੱਤ ਬਦਲੇ ਜਠਾਣੀ ਗਗਨ ਬਾਣੇ, ਪੌਂਦੂ ਜੱਟ ਮੇਰੀ ਨਾ ਸੁਣੇ, ਉਹ ਪੌਂਦੂ ਜੱਟ ਮੇਰੀ ਨਾ ਸੁਣੇ, ਲੈਂਦੇ ਜੇਠ ਤੇ ਜਠਾਣੀ ਨੇ ਨਜ਼ਾਰੇ ਵੇ, ਚਿੱਤ ਕਰੇ ਹੋ ਜਾ ਸਾਧਨੀ, ਉਹ ਭੁੱਖੇ ਨੰਗੇ ਸਾਧ ਬੂਬ ਨੇ, ਫੌਜੀ ਲਗੇ ਉਹ ਭੁੱਖੇ ਨੰਗੇ ਸਾਧ ਬੂਬ ਨੇ, ਨਿੱਤ ਜੱਟੀਏ ਜਿਨ੍ਹਾਂ ਦੇ ਗੁਣ ਗਾਉਂਦੀ, ਦੇਵਨੀ ਤਰੀਕੇ ਵਾਲੇ ਤੋਂ, ਦੇਵਨੀ ਤਰੀਕੇ ਵਾਲੇ ਤੋਂ, ਤਾਂ ਤੋਂ ਸਾਧ ਦਾ ਕੁੰਡਾ ਕਰ ਪਾਉਂਦੀ, ਤੜਕੇ ਨੂੰ ਲੱਤ ਵੱਢ ਕੇ, ਉਹ ਭੀਮ ਤੜਕੇ ਨੂੰ ਲੱਤ ਵੱਢ ਕੇ, ਉਹ ਤਾਂ ਚੜ ਜੂ ਪਟਿਆਲੇ ਵਾਲੀ ਰੇਲੇ ਨੀ, ਜੱਟੀਏ ਜੇ ਹੋ ਗਈ ਸਾਧਨੀ, ਪੱਟੇ ਜਾਣਗੇ ਸਾਧਾਂ ਦੇ ਚੇਲੇ ਨੀ, ਜੱਟੀਏ ਜੇ ਹੋ ਗਈ ਸਾਧਨੀ। ਵਾਹ ਜੀ ਵਾਹ, ਕਿਆ ਬਾਤ ਹੈ ਭੀਮ ਜੀ, ਬਹੁਤ ਸੋਹਣਾ ਗੀਤ, ਬੜੀ ਸੋਹਣੀ ਤਰਜ ਤੇ ਗੀਤ ਨੂੰ ਟਿਲਟ ਕੀਤਾ, ਬਾ ਕਮਾਲ ਹੈ, ਬਹੁਤ ਵਧੀਆ ਲੱਗਿਆ ਪ੍ਰੋਗਰਾਮ ਦੇ ਨਾਲ ਸਾਂਝ ਬਣਾਉਣ ਦੇ ਲਈ, ਪ੍ਰੋਗਰਾਮ ਦਾ ਹਿੱਸਾ ਬਣਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ। ਕਿਉਂਕਿ ਇਹਦੇ ਚ ਮੈਂ ਦੋਨਾਂ ਇਸੇ ਕਰਕੇ ਲਿਆ ਨੇ ਕਿ ਦੋਨੇ ਨਾਂ ਮੇਰੇ ਬਜ਼ੁਰਗ ਚੱਲਦੇ ਆ। ਓਕੇ ਮੇਰੇ, ਬਹੁਤ ਬਹੁਤ ਸ਼ੁਕਰੀਆ ਭੀਮ ਜੀ। ਸੋ ਬਿਲਕੁਲ ਇਹ ਸਨ ਭੀਮ ਸੈਨ ਜੀ ਜੋ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਕੇ ਗਏ, ਬਹੁਤ ਹੀ ਪਿਆਰਾ ਗੀਤ ਜਿਹੜਾ ਆਪਣੇ ਹਿਸਾਬ ਦੇ ਨਾਲ ਜਿਹੜਾ ਹੈ ਗੋਲ ਮਟੋਲ ਬਣਾ ਕੇ ਲੈ ਆਏ, ਹਨਾ, ਜਿੱਧਰ ਨੂੰ ਜੀ ਕੀਤਾ ਉਧਰ ਨੂੰ ਰੋੜ ਦੋ, ਬਹੁਤ ਵਧੀਆ ਲੱਗਿਆ ਭੀਮ ਜੀ। ਤੇ ਨਾਲ ਨਾਲ ਇਸ ਵੇਲੇ ਸਾਡੇ ਨਾਲ ਰਣਦੀਪ ਕੌਰ ਕੰਗੂੜਾ ਜੀ ਜੁੜਿਆ, ਪਰ ਉਸ ਤੋਂ ਵੀ ਪਹਿਲਾਂ ਇੱਕ ਹੋਰ ਗੱਲ ਮੇਰੇ ਜ਼ਹਿਨ ਦੇ ਵਿੱਚ ਆ ਰਹੀ ਹੈ ਜਿਹਦੇ ਨਾਲ ਆਪਾਂ ਜ਼ਰੂਰ ਸਾਂਝ ਬਣਾਵਾਂਗੇ। ਸੋ ਬਿਲਕੁਲ ਜੀ, ਅੱਜ ਪਾਰਟੀ ਦਾ ਦਿਨ ਤੇ ਅੱਜ ਪਾਰਟੀ ਬਣਦੀ ਹੈ ਮਨਪ੍ਰੀਤ ਕੌਰ ਬਾਂਦਰ ਜੀ ਵੱਲ, ਜਿਨ੍ਹਾਂ ਨੇ ਹਲੇ ਤੱਕ ਆਪਾਂ ਨੂੰ ਮੈਸੇਜ ਨਹੀਂ ਕੀਤਾ, ਕਿਉਂਕਿ ਅੱਜ ਮੈਂ ਸੋਸ਼ਲ ਮੀਡੀਆ ਤੇ ਕਿਤੇ ਵੇਖ ਰਹੀ ਸੀ, ਉਨ੍ਹਾਂ ਨੇ ਆਪਣੇ ਵਿਆਹ ਦਾ ਕਾਰਡ ਪਤਾ ਨਹੀਂ ਕਿੱਥੋਂ ਲੱਭ ਲੁੱਭ ਕੇ ਮਤਲਬ ਪਾਇਆ ਹੋਇਆ ਸੀਗਾ, ਤੇ ਦੱਸਿਆ ਹੋਇਆ ਸੀ ਵੀ ਅੱਜ ਭਾਈ ਵਿਆਹ ਦੀ ਵਰੇਗੰਢ ਹੈ, ਤੇ ਮੇਰੇ ਖਿਆਲ ਚ 1999 ਦੇ ਵਿਚ ਉਨ੍ਹਾਂ ਦਾ ਵਿਆਹ ਹੋਇਆ ਸੀ। ਸੋ ਬਿਲਕੁਲ ਮਨਪ੍ਰੀਤ ਜੀ, ਕਿੰਨਾ ਮਰਜ਼ੀ ਸਾਡੇ ਤੋਂ ਦੂਰ ਰਹੋ ਤੇ ਨਾ ਦੱਸੋ, ਸਾਨੂੰ ਪਤਾ ਲੱਗ ਜਾਂਦਾ। ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਤਮਾਮ ਰੇਡੀਓ ਚੰਨ ਪਰਦੇਸੀ ਦੇ ਸਰੋਤਿਆਂ ਵੱਲੋਂ ਤੁਹਾਨੂੰ ਤੁਹਾਡੀ ਵਿਆਹ ਦੀ ਵਰੇਗੰਢ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਨਾਲ ਨਾਲ ਪਾਰਟੀ ਦੇ ਲਈ ਬਿਲਕੁਲ ਜੀ ਤਿਆਰ ਰਹੋ, ਕਿਉਂਕਿ ਅਸੀਂ ਸਾਰੇ ਤਿਆਰ ਆ ਪਹੁੰਚਣ ਵਾਲੇ ਆ ਤੁਹਾਡੇ ਘਰ ਵਧਾਈਆਂ ਦੇ ਨਾਲ। ਤੇ ਲੋ ਜੀ, ਇਹ ਤੇ ਵਧਾਈਆਂ ਸੀ ਮਨਪ੍ਰੀਤ ਜੀ ਪਿੰਡ ਵਾਂਦਰ ਤੋਂ ਅੱਜ ਆਪਣੇ ਘਰੇ ਖੁਸ਼ੀਆਂ ਖੇੜੇ ਜਿਹੜੇ ਮਨਾ ਰਹੇ ਨੇ ਉਨ੍ਹਾਂ ਦੀਆਂ ਵਧਾਈਆਂ।
ਤੇ ਇਸ ਵੇਲੇ ਨਾ ਰਣਦੀਪ ਕੌਰ ਜੀ ਆ ਗਿਆ ਕੀ ਪਤਾ ਰਣਦੀਪ ਜੀ ਦੇ ਹੱਥ ਹੀ ਕੋਈ ਸੁਨੇਹਾ ਭੇਜਿਆ ਹੋਵੇ ਪਾਰਟੀ ਬੋਡੀ ਦਾ ਫੋਨੇ ਸਾਂਝ ਕਿਉਂਕਿ ਪੱਕੀਆਂ ਸਹੇਲੀਆਂ ਜੋ ਠਹਿਰੀਆਂ ਨੇ ਸੋ ਰਣਦੀਪ ਜੀ ਸਵਾਗਤ ਪ੍ਰੋਗਰਾਮ ਚ ਹਾਂਜੀ ਸ਼ੁਕਰੀਆ ਬੜੀ ਮਿਹਰਬਾਨੀ ਜੀ ਕੀ ਹਾਲ ਚਾਲ ਨੇ ਮੈਂ ਕਿਹਾ ਪਾਰਟੀ ਚੋਂ ਆ ਗਏ ਹੋ ਕਿ ਜਾਣਾ ਹਲੇ ਪਾਰਟੀ ਨੇ ਕਿਤੇ ਇਨਵਾਈਟ ਹੀ ਨਹੀਂ ਕੀਤਾ ਹਾਏ ਹਾਏ ਤੁਹਾਨੂੰ ਵੀ ਨਹੀਂ ਇਨਵਾਈਟ ਕੀਤਾ ਨਾ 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 ਕੋਈ ਨੀ ਇਹਦੀ ਪੱਕੀ ਸਹੇਲੀ ਝੂਠ ਮਾਰਦੀ ਹੈ ਐਵੇਂ ਨਾ ਸੰਸੋ ਪੰਜ ਚ ਰਿਹਾ ਕਰੋ ਇਹ ਪੈਸੇ ਦੇ ਪੁੱਤ ਨੇ ਦੁਕਾਨ ਤੇ ਬੈਠੀ ਹੈ ਅੱਛਾ ਕੋਈ ਗੱਲ ਨਹੀਂ ਤਿੰਨ ਦਿਨ ਹੋ ਗਏ ਦੋ ਦੁਕਾਨਾਂ ਸਾਂਭ ਰਹੀ ਹੈ ਬਾਕੀ ਫੰਕਸ਼ਨ ਅਟੈਂਡ ਕਰ ਰਹੀ ਹੈ ਤੇ ਬਾਕੀ ਘਰ ਬਾਰ ਸੰਭਾਲ ਰਹੀ ਹੈ ਹਾਂ ਤੇ ਦੇਖ ਲੋ ਆਪਾਂ ਨੂੰ ਕਿਸੇ ਨੂੰ ਸੱਦਾ ਵੀ ਨਹੀਂ ਦਿੱਤਾ ਆਪਾਂ ਐਵੇਂ ਲੱਭੀ ਬੈਠੇ ਸੀ ਵੀ ਅੱਜ ਪਾਰਟੀ ਹੈ ਮਨਪ੍ਰੀਤ ਜੀ ਦੇ ਘਰੇ ਹਨਾ ਪਾਰਟੀ ਨਾ ਕਿਤੇ ਤਾਂ ਕੁਛ ਹੋਰ ਹੀ ਘਰੇ ਕਰ ਲੈਂਦੀ ਆਪੇ ਕਰ ਲੈਂਦੀ ਹੈ ਚਲੋ ਕੋਈ ਨੀ ਪਾਰਟੀ ਤਾਂ ਇਹ ਤਾਂ ਝੂਠੀਆਂ ਗੱਲਾਂ ਹੁੰਦੀਆਂ ਨੇ ਵੀ ਉਹਦੀ ਪੱਕੀ ਸਹੇਲੀ ਹੈ ਤੇਰੇ ਮਨ ਚ ਭੂਈ ਲੱਗ ਰਹੇ ਤੈਨੂੰ ਭੁਲੇਖੇ ਨੇ ਭੈਣੇ ਭੁਲੇਖੇ ਨਾ ਪਾਲ ਕੁਛ ਨੀ ਹੋ ਸਕਦਾ ਤੇਰੇ ਲਈ ਵੱਧ ਜਗ੍ਹਾ ਹੋਵੇ ਉਹਦੇ ਦਿਲ ਚ ਮੈਂ ਤਾਂ ਦੂਰ ਆ ਬਹੁਤ ਇਕੱਠੀਆਂ ਮਿਲਾਂਗੇ ਮਨ ਚ ਗੁੱਸਾ ਵੀ ਭਰਿਆ ਹੋਣਾ ਫਿਰ ਅੱਜ ਕੋਈ ਮਨਪ੍ਰੀਤ ਜੀ ਵੱਲ ਸੁੱਟਣ ਵਾਲਾ ਗਾਣਾ ਲਿਆਇਓ ਨਹੀਂ ਦੇਖੋ ਚਲੋ ਕਹਿੰਦੇ ਦਿਲ ਕੀ ਬਾਤ ਜਵਾਬ ਪਰ ਲਾ ਕਰ ਅਬ ਤੱਕ ਹਮ ਦੁੱਖ ਸਹਿਤੇ ਹੈ ਹਮਨੇ ਸੁਣਾ ਥਾ ਇਸ ਬਸਤੀ ਮੇ ਦਿਲ ਵਾਲੇ ਵੀ ਰਹਤੇ ਹੈ ਵਾਹ ਇੱਕ ਹਮੇ ਅਵਾਰਾ ਕਹਿਣਾ ਕੋਈ ਬੜਾ ਇਲਜ਼ਾਮ ਨਹੀਂ ਦੁਨੀਆ ਵਾਲੇ ਦਿਲ ਵਾਲੋ ਕੋ ਔਰ ਵੀ ਬਹੁਤ ਕੁਛ ਕਹਤੇ ਹੈ ਔਰ ਬਹੁਤ ਕੁਛ ਕਹਤੇ ਹੈ ਕਿਆ ਬਾਤ ਹੈ ਬਹੁਤ ਸੋਹਣਾ ਸ਼ਾਇਰ ਬਹੁਤ ਵਧੀਆ ਲੱਗਿਆ ਬੜਾ ਸੋਹਣਾ ਅੰਦਾਜ਼ ਅੱਜ ਕੀ ਸੁਣਾਓਗੇ ਇੱਕ ਨਸੀਹਤ ਹੈ ਜੀ ਕਿਸੇ ਦਾ ਲਿਖਿਆ ਬਹੁਤ ਸੋਹਣਾ ਕਲਖ ਬਹੁਤ ਸੋਹਣਾ ਗੀਤ ਹੈ ਦਿਲ ਦਾ ਉਬਾਲ ਹੈ ਜਵਾਨੀ ਸਿੰਦੀਏ ਰੱਖ ਲੈ ਜਵਾਨੀ ਨੂੰ ਸੰਭਾਲ ਜੱਗ ਤੋਂ ਦੁੱਧ ਦਾ ਉਬਾਲ ਹੈ ਜਵਾਨੀ ਸਿੰਦੀਏ ਰੱਖ ਲੈ ਜਵਾਨੀ ਨੂੰ ਬਚਾ ਕੇ ਜੱਗ ਤੋਂ ਅੱਖਾਂ ਖੜੀ ਅੱਖਾਂ ਗੱਡੀ ਖੜੇ ਨੇ ਸ਼ਿਕਾਰੀ ਮੋੜਾਂ ਤੇ ਰੱਖੀ ਰੱਖੀ ਇੱਜ਼ਤ ਬਚਾ ਕੇ ਲੰਡੂਆਂ ਦੇ ਬੱਗ ਤੋਂ ਮਿੱਟੀ ਚ ਮਲਾਨਾ ਦੇਈ ਨਾ ਬੱਚੀਏ ਦੇ ਇੱਜ਼ਤ ਚੁਰਾਹੇ ਨਾ ਖਿਲਾਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਰੱਖੀ ਸੰਸਕਾਰ ਪੱਲੇ ਬੰਨ ਕੇ ਭੈਣ ਕੀਤੇ ਹੀਰ ਦੀ ਕਹਾਈ ਨਾ ਚਾਵਾਂ ਲਾਡਾ ਨਾਲ ਤੈਨੂੰ ਪਾਲਿਆ ਵੇਖ ਕੁੱਟ ਵੇਖੀ ਜੈਰ ਦੇ ਪਿਆਈ ਨਾ ਚਾਵਾਂ ਲਾਡਾ ਨਾਲ ਤੈਨੂੰ ਪਾਲਿਆ ਕੁੱਟ ਵੇਖੀ ਜੈਰ ਦੇ ਪਿਲਾਈ ਨਾ ਸਿਰ ਉੱਚਾ ਕਰ ਵੀਰ ਤੇਰੇ ਤੁਰ ਦੇ ਅਣਖਾਂ ਤੇ ਕਰ ਦੀ ਨਾ ਵਾਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਸਾਡੀ ਤੂੰ ਸ਼ਰਾਫਤ ਦਾ ਬੱਚੀਏ ਫਾਇਦਾ ਆਪਣੀ ਆਜ਼ਾਦੀ ਦਾ ਉਠਾਈ ਨਾ ਰੱਬ ਜਿੱਡਾ ਤੇਰੇ ਉੱਤੇ ਮਾਣ ਬੱਚੀਏ ਟਾਈਮ ਪਾਰਕ ਦੇ ਸਿਨੇਮੇ ਤੇ ਬਤਾਈ ਨਾ ਰੱਬ ਜਿੱਡਾ ਤੇਰੇ ਉੱਤੇ ਮਾਣ ਬੱਚੀਏ ਟਾਈਮ ਪਾਰਕ ਦੇ ਸਿਨੇਮੇ ਬਤਾਈ ਨਾ ਫਿਰਦੀ ਹੈ ਧੀ ਥੋਡੀ ਚੰਨ ਚਾੜਦੀ ਫਿਰਦੀ ਹੈ ਧੀ ਥੋਡੀ ਚੰਨ ਚਾੜਦੀ ਕਿਤੇ ਦੇਣ ਨਾ ਸ਼ਰੀਕ ਮੇਣਾ ਮਾਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ ਮੰਨਿਆ ਤੂੰ ਹੋਗੀ ਮੁਟਿਆਰਨੀ ਜਿਉਂਦੇ ਜੀ ਮਾਪਿਆਂ ਨੂੰ ਮਾਰ ਜਾਂਦੀਆਂ ਧੀਆਂ ਬਦਨਾਮੀ ਜੋ ਕਰਾਉਂਦੀਆਂ ਵੀਰਪਾਲ ਮਾਣ ਜੱਗ ਕਰਦਾ ਧੀਆਂ ਪੜ੍ਹ ਲਿਖ ਨਾਮ ਜੋ ਕਮਾਉਂਦੀਆਂ ਵੀਰਪਾਲ ਮਾਣ ਜੱਗ ਕਰਦਾ ਧੀਆਂ ਪੜ੍ਹ ਲਿਖ ਨਾਮ ਜੋ ਕਮਾਉਂਦੀਆਂ
ਬੇਦਾਗ ਰੱਖ ਬਾਬਲੇ ਦੀ ਪੱਗ ਨੂੰ, ਬੇਦਾਗ ਰੱਖ ਬਾਬਲੇ ਦੀ ਪੱਗ ਨੂੰ, ਧੀਆਂ ਜਾਂਦੀਆਂ ਨੇ ਕੁਲਾਂ ਉਹ ਸਵਾਰਨੀ, ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ, ਮੰਨਿਆ ਤੂੰ ਹੋ ਗਈ ਮੋਟਿਆਰਨੀ, ਮਾਪਿਆਂ ਦੇ ਮੂੰਹ ਤੇ ਨਾ ਕਲਖ ਥੋਪਦੀ, ਮੰਨਿਆ ਤੂੰ ਹੋ ਗਈ ਮੋਟਿਆਰਨੀ। ਵਾਹ ਜੀ, ਕਿਆ ਬਾਤ ਹੈ ਰਣਦੀਪ ਜੀ, ਬਹੁਤ ਸੋਹਣੀ ਆਵਾਜ਼ ਤੇ ਬਹੁਤ ਹੀ ਸੋਹਣੀ ਨਸੀਹਤ। ਵਾਕਈ ਗੱਲ ਸਹੀ ਹੈ ਜੀ, ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਖਾਸ ਤੌਰ ਤੇ ਧੀਆਂ, ਤੇ ਇਹ ਨਸੀਹਤਾਂ ਉਹਨਾਂ ਦੇ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਧੀਆਂ ਮਾਂ ਬਾਪ ਦੇ ਸਿਰ ਦਾ ਤਾਜ ਹੁੰਦੀਆਂ ਨੇ। ਸੋ ਬਹੁਤ ਵਧੀਆ ਲੱਗਿਆ ਰਣਦੀਪ ਜੀ ਪ੍ਰੋਗਰਾਮ ਦੇ ਨਾਲ ਸਾਂਝ ਬਣਾਈ, ਬਹੁਤ ਸੋਹਣੀ ਆਵਾਜ਼, ਬਹੁਤ ਸੋਹਣਾ ਗੀਤ ਇਸ ਮੰਚ ਤੇ ਲੈ ਕੇ ਆਏ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਜਸਲੀਨ ਜੀ ਅੱਜ ਸਾਡੇ ਨਾਲ ਸਾਂਝ ਬਣਾਉਣ ਦੀ ਕੋਸ਼ਿਸ਼ ਦੇ ਵਿੱਚ, ਸੋ ਜਸਲੀਨ ਬਹੁਤ ਜਲਦ ਤੁਹਾਡੇ ਵੱਲ ਆਵਾਂਗੇ, ਪਰ ਇਸ ਵੇਲੇ ਜਗਦੀਸ਼ ਰਾਏ ਗਰਗ ਜੀ ਸਾਡੇ ਨਾਲ ਜੁੜੇ ਨੇ, ਖੁਸ਼ਹਾਲ ਸਿੰਘ ਵਾਲ ਜੀ ਵੀ ਆ ਰਹੇ ਨੇ, ਤੇ ਬਲਵੰਤ ਜੀ ਸਿਰੀਏ ਵਾਲਾ ਤੋਂ ਤੁਹਾਡੀ ਵੀ ਮਿਸ ਕਾਲ ਜਿਹੜੀ ਹੈ ਸਾਡੇ ਕੋਲ ਸ਼ੋਅ ਹੋ ਰਹੀ ਹੈ, ਬਹੁਤ ਸਾਰੀਆਂ ਕਾਲਸ ਅੱਜ ਤੁਹਾਡੀਆਂ ਆ ਰਹੀਆਂ ਨੇ, ਸੋ ਤੁਹਾਡੇ ਸਾਰਿਆਂ ਦੇ ਨਾਲ ਸਾਂਝ ਬਣਾਵਾਂਗੇ। ਪਰ ਇਸ ਵੇਲੇ ਆਪਾਂ ਚੱਲਦੇ ਹਾਂ ਜੀ, ਸਾਡੇ ਨਾਲ ਜੁੜੇ ਆ ਜਗਦੀਸ਼ ਰਾਏ ਗਰਗ ਜੀ ਮਾਨਸਾ ਤੋਂ, ਵਨ ਵੇ ਟ੍ਰੈਫਿਕ ਰੋਡ ਤੋਂ, ਹਮੇਸ਼ਾ ਸਾਂਝ ਬਣਦੀ ਹੈ, ਅੱਜ ਵੀ ਬਣੀ ਹੈ, ਗਲਾ ਸਾਫ ਹੋ ਗਿਆ, ਐਸੇ ਹੋ ਗਿਆ। ਦੇਖੀਏ ਜਗਦੀਸ਼ ਜੀ ਅੱਜ ਕੀ ਲੈ ਕੇ ਆਏ। ਜਗਦੀਸ਼ ਜੀ ਸਵਾਗਤ ਪ੍ਰੋਗਰਾਮ ਚ। ਸਭ ਤੋਂ ਪਹਿਲਾਂ ਗਗਨਦੀਪ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਨਮਸਕਾਰ, ਪਿਆਰ ਭਰੀ ਸਤਿ ਸ੍ਰੀ ਅਕਾਲ। ਬਿਲਕੁਲ, ਤੁਹਾਨੂੰ ਵੀ ਨਮਸਕਾਰ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ। ਅੱਜ ਸੰਗੀਤਮਈ ਤੋਂ ਨਾ ਕਿਸ ਗੀਤ ਦੇ ਰੂਪ ਦੇ ਵਿਚ ਪਹੁੰਚੀਆਂ ਤੁਹਾਡੇ ਨਾਲ? ਬਿਲਕੁਲ ਸੰਗੀਤਮਈ ਧੁਨਾ ਸਾਂਝੀਆਂ ਕਰਾਂਗੇ। ਉਸ ਤੋਂ ਪਹਿਲਾਂ ਮਨਪ੍ਰੀਤ ਜੀ ਨੂੰ ਵਿਆਹ ਦੀ ਬਰੇਗੰਢ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਬੇਸ਼ੱਕ ਕਿਵੇਂ ਹੀ ਪਤਾ ਲੱਗ ਜੇ, ਲੱਗ ਤਾਂ ਜਾਂਦਾ ਹੀ ਹੈ, ਜਿੱਦਾਂ ਕਹਿੰਦੇ ਆ ਵੀ ਜਦੋਂ ਇੱਕ ਘਰ ਪ੍ਰਸ਼ਾਦ ਬਣਦਾ ਹੋਵੇ ਨਾ ਤੇ ਗੁਆਂਢੀਆਂ ਨੂੰ ਖੁਸ਼ਬੂ ਆ ਜਾਂਦੀ। ਹਾਂ, ਮਤਲਬ ਅੱਜ ਆਪਾਂ ਨੂੰ ਨਾ ਪ੍ਰਸ਼ਾਦ ਵਾਂਗੂ ਖੁਸ਼ਬੂ ਆ ਗਈ, ਸਾਰਿਆਂ ਨੂੰ ਵੇਖ ਲਓ। ਬੇਸ਼ੱਕ ਕਿੰਨਾ ਕੋਸ਼ਿਸ਼ ਕਰਨ ਪਰ ਖੁਸ਼ਬੂਆਂ ਕਦੇ ਗੁੱਝੀਆਂ ਨੀ ਰਹਿੰਦੀਆਂ। ਬਿਲਕੁਲ ਜੀ, ਬਿਲਕੁਲ ਜਗਦੀਪ ਜੀ, ਬਹੁਤ ਸੋਹਣੀ ਗੱਲ ਕਹੀ ਹੈ ਤੁਸੀਂ। ਸੋ ਇਹ ਤੇ ਆਪਣਾ ਪਰਿਵਾਰ ਹੈ, ਤੇ ਪਰਿਵਾਰ ਦੇ ਵਿੱਚ ਤੇ ਗੱਲ ਲੁਕੀ ਰਹਿੰਦੀ ਨੀ ਰਹਿੰਦੀ, ਔਰ ਰਹਿਣੀ ਵੀ ਨੀ ਚਾਹੀਦੀ। ਬੇਸ਼ੱਕ ਆਪਾਂ ਉਹਨਾਂ ਨੂੰ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਦਿੰਦੇ ਹਾਂ। ਬਿਲਕੁਲ, ਔਰ ਹਮੇਸ਼ਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਕਿਹੜੇ ਝੋਲੀ ਭਰੀ ਰਹੇ ਇਹਨਾਂ ਨਾਲ ਜੀ। ਭੀਮਸੈਨ ਜੀ ਨੇ ਵੀ ਗੀਤ ਵਧੀਆ ਕਮੇਡੀ, ਆਪਣੇ ਆਮ ਗੀਤ ਨੂੰ ਕਮੇਡੀ ਸੌਂਗ ਬਣਾ ਦਿੰਦੇ ਨੇ, ਉਹਨਾਂ ਦੀ ਖਾਸੀਅਤ ਹੈ, ਬਹੁਤ ਵਧੀਆ ਲੱਗਿਆ। ਹੁਣ ਮੈਂ ਇੱਕ ਸੰਦੇਸ਼ ਗੀਤ ਦੇਣਾ ਸੁਣਾਉਣਾ ਚਾਹਾਂਗਾ ਰਫੀ ਸਾਹਿਬ ਦੀ ਆਵਾਜ਼ ਦੇ ਵਿੱਚ, ਜਿਹਦੇ ਵਿੱਚ ਸੰਦੇਸ਼ ਹੈ, ਬਹੁਤ ਵਧੀਆ ਸੰਦੇਸ਼ ਹੈ ਜੀ। ਆ ਜਾਓ ਫਿਰ ਜਗਦੀਸ਼ ਜੀ, ਆਪਾਂ ਵੀ ਸੁਣਦੇ ਹਾਂ ਤੁਹਾਡੇ ਨਾਲ ਸੰਦੇਸ਼। ਬਿਲਕੁਲ ਜੀ। ਨਜ਼ਰ ਵੋ ਜੋ ਦੁਸ਼ਮਨ ਪੇ ਵੀ ਮਿਹਰਬਾਂ ਹੋ, ਨਜ਼ਰ ਵੋ ਜੋ ਦੁਸ਼ਮਨ ਪੇ ਵੀ ਮਿਹਰਬਾਂ ਹੋ, ਜੁਬਾਂ ਵੋ ਜੋ ਇੱਕ ਪਿਆਰ ਕੀ ਦਾਸਤਾਂ ਹੋ, ਕਿਸੀ ਨੇ ਕਹਾ ਹੈ ਮੇਰੇ ਦੋਸਤੋ, ਕਿਸੀ ਨੇ ਕਹਾ ਹੈ ਮੇਰੇ ਦੋਸਤੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਬੁਰਾ ਮਤ ਕਹੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਬੁਰਾ ਮਤ ਕਹੋ, ਬੁਰੀ ਹੈ ਬੁਰਾਈ ਮੇਰੇ ਦੋਸਤੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਬੁਰਾ ਮਤ ਕਹੋ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਬੁਰਾ। ਲੱਗਦਾ ਜੀ ਜਗਦੀਸ਼ ਰਾਏ ਗਰਗ ਜੀ ਦੀ ਕਾਲ ਜਿਹੜੀ ਹੈ ਆਪਣੇ ਆਪ ਡਿਸਕਨੈਕਟ ਹੋ ਗਈ ਹੈ, ਪਰ ਜਗਦੀਸ਼ ਜੀ ਬਹੁਤ ਸੋਹਣਾ ਗੀਤ ਜਿਹੜਾ ਤੁਸੀਂ ਸੁਣਾ ਰਹੇ ਸੀ, ਸੋ ਵਾਕਈ ਆਨੰਦ ਆ ਰਿਹਾ ਸੀ, ਤੇ ਉਮੀਦ ਹੈ ਕਿ ਦੁਬਾਰਾ ਤੁਹਾਡੀ ਸਾਂਝ ਬਣੀ ਤੇ ਆਪਾਂ ਦੁਬਾਰਾ ਤੁਹਾਡੇ ਤੋਂ ਇਹ ਗੀਤ ਸੁਣੀਏ। ਸੋ ਵਾਹ, ਕਮਾਲ ਗੀਤ ਸੀ ਤੇ ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ। ਸਾਡੇ ਨਾਲ ਜਸਲੀਨ ਜਿਹੜੇ ਆ ਜੁੜਗੇ ਨੇ, ਸੋ ਜਸਲੀਨ ਮਾਨਸਾ ਤੋਂ ਪ੍ਰੋਗਰਾਮ ਚ ਨੇ ਸਾਡੇ ਨਾਲ, ਆਓ ਫਿਰ ਚੱਲਦੇ ਹਾਂ ਜਸਲੀਨ ਜੀ ਵੱਲ, ਦੇਖਦੇ ਹਾਂ ਜੀ ਜਸਲੀਨ ਜੀ ਅੱਜ ਕੀ ਖਾਸ ਇਸ ਮੰਚ ਤੇ ਲੈ ਕੇ ਪਹੁੰਚੇ ਨੇ। ਸੋ ਜਸਲੀਨ, ਸਵਾਗਤ ਪ੍ਰੋਗਰਾਮ ਚ। ਜੀ ਸਤਿ ਸ੍ਰੀ ਅਕਾਲ ਜਸਲੀਨ, ਪਹਿਲਾਂ ਤੇ ਦੱਸੋ ਵੀ ਅੱਜ ਮੈਂ ਨਾਮ ਤੁਹਾਡਾ ਦਰੁਸਤ ਲੈ ਰਹੀ ਹਾਂ? ਹਾਂਜੀ ਹਾਂਜੀ, ਚਲੋ ਸ਼ੁਕਰ, ਮਤਲਬ ਕਿ ਅੱਜ ਮੈਨੂੰ ਨਾਮ ਜਿਹੜਾ ਸਹੀ ਯਾਦ ਰਿਹਾ ਜਸਲੀਨ ਦਾ,
ਤੇ ਜਸਲੀਨ ਸਵਾਗਤ ਹੈ ਪ੍ਰੋਗਰਾਮ ਚ ਕਲਾ ਮੰਚ ਸਿਲਸਿਲਾ ਬੜੇ ਦਿਨਾਂ ਬਾਅਦ ਤੁਹਾਡੀ ਸਾਂਝ ਬਣੀ ਹੈ ਤੇ ਬਹੁਤ ਵਧੀਆ ਲੱਗ ਰਿਹਾ ਅੱਜ ਕੀ ਖਾਸ ਲੈ ਕੇ ਆਏ ਹੋ ਫਿਰ ਤਮਾਮ ਜਿੰਨੇ ਸਾਡੇ ਸਰੋਤਿਆਂ ਸੁਣ ਸਾਡੇ ਨਾਲ ਦੇ ਜਸਲੀਨ ਵਾਕਈ ਤੁਸੀਂ ਤੇ ਮਤਲਬ ਸਾਨੂੰ ਬਹੁਤ ਖੁਸ਼ ਕਰਦਾ ਹੈ ਸੋ ਵਾਕਈ ਕਿ ਇਸ ਪ੍ਰੋਗਰਾਮ ਦੀ ਇੰਨੀ ਬੇਸਬਰੀ ਨਾਲ ਤੁਹਾਨੂੰ ਉਡੀਕ ਰਹਿੰਦੀ ਹੈ ਸੋ ਅੱਜ ਛੁੱਟੀ ਸੀ ਤੇ ਤੁਸੀਂ ਸਾਂਝ ਬਣਾਈ ਸੋ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਜਿਹੜੀ ਹੈ ਨਹੀਂ ਹੋ ਸਕਦੀ ਹੈ ਤੇ ਲੋ ਫਿਰ ਅੱਜ ਛੁੱਟੀ ਦਾ ਦਿਨ ਹੈ ਅੱਜ ਤੁਸੀਂ ਵੀ ਫ੍ਰੀ ਹੋ ਤੇ ਅੱਜ ਫਿਰ ਕੋਈ ਸੋਹਣਾ ਜਿਹਾ ਰੰਗ ਕਲਾ ਦਾ ਲੈ ਆਓ ਮਾਈਕ ਤੇ ਅਸੀਂ ਕਰਤਾ ਤੁਹਾਡੇ ਹਵਾਲੇ ਹਾਂਜੀ ਮੈਮ ਮੈਂ ਅੱਜ ਤੁਹਾਨੂੰ ਬੋਲੀਆਂ ਸੁਣਾਉਂਗੀ ਜੀ ਮੈਨੂੰ ਪਤਾ ਕੁਛ ਫਿਰ ਉੱਥੇ ਮੈਨੂੰ ਬਹੁਤ ਮਿਸ ਕਰ ਰਹੇ ਨੇ ਬਿਲਕੁਲ ਜਸਲੀਨ ਆਪਣੇ ਕੋਲ ਬਹੁਤ ਸਾਰੇ ਮੈਸੇਜਸ ਆਉਂਦੇ ਨੇ ਸਾਡੇ ਬਹੁਤ ਸਾਰੇ ਸਰੋਤੇ ਹਮੇਸ਼ਾ ਪੁੱਛਦੇ ਨੇ ਕਿ ਜਸਲੀਨ ਅੱਜ ਕੱਲ ਕਿਉਂ ਨਹੀਂ ਆ ਰਿਹਾ ਸੋ ਇੱਕ ਵਾਰ ਆਪਾਂ ਫੇਰ ਦੱਸ ਦਿੰਦੇ ਹਾਂ ਵੀ ਜਸਲੀਨ ਜਿਹੜੇ ਜੋਬ ਕਰਦੇ ਨੇ ਤੇ ਟਾਈਮ ਕੱਢਣਾ ਔਖਾ ਪਰ ਜਦੋਂ ਵੀ ਟਾਈਮ ਨਿਕਲਦਾ ਤੇ ਆਉਂਦੇ ਨੇ ਇਸ ਮੰਚ ਤੇ ਮੈਨੂੰ ਲੱਗਦਾ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਤੇ ਆ ਜਾਓ ਫਿਰ ਬੋਲੀਆਂ ਲੈ ਕੇ ਹਾਂਜੀ ਮੈਮ ਸਟਾਰਟ ਕਰਨ ਲੱਗੀ ਜੀ ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ ਮੇਰੇ ਜੇਠ ਦਾ ਮੁੰਡਾ ਨੀ ਬੜਾ ਪਾਪੀ ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ ਨਾਲੇ ਮਾਰੇ ਅੱਖੀਆਂ ਨਾਲੇ ਆਖੇ ਚਾਚੀ ਨੀ ਇੱਕ ਦਿਨ ਬਾਹਰੋਂ ਆਇਆ ਨੀ ਸੁਰਮੇ ਦਾਨੀ ਲਿਆਇਆ ਨੀ ਇੱਕ ਦਿਨ ਬਾਹਰੋਂ ਆਇਆ ਨੀ ਸੁਰਮੇ ਦਾਨੀ ਲਿਆਇਆ ਕਹਿੰਦਾ ਪਾ ਚਾਚੀ ਅੱਖ ਮਿਲਾ ਚਾਚੀ ਕੱਜਲ ਪਾ ਚਾਚੀ ਅੱਖ ਮਿਲਾ ਚਾਚੀ ਕੱਜਲ ਪਾ ਚਾਚੀ ਅੱਖ ਮਿਲਾ ਚਾਚੀ ਸਹੁਰੇ ਸਹੁਰੇ ਹਰ ਕੋਈ ਕਹਿੰਦਾ ਸਹੁਰੇ ਕਿਨੇ ਬਣਾਏ ਨੀ ਸਹੁਰੇ ਸਹੁਰੇ ਹਰ ਕੋਈ ਕਹਿੰਦਾ ਸਹੁਰੇ ਸਹੁਰੇ ਹਰ ਕੋਈ ਕਹਿੰਦਾ ਸਹੁਰੇ ਕਿਨੇ ਬਣਾਏ ਨੀ ਮੇਰੇ ਸਤਿਗੁਰ ਨੇ ਮਗਰ ਭੂਤ ਨੇ ਲਾਏ ਨੀ ਮੇਰੇ ਸਤਿਗੁਰ ਨੇ ਮਗਰ ਭੂਤ ਨੇ ਲਾਏ ਨੀ ਮੇਰੇ ਸਤਿਗੁਰ ਨੇ ਵਾਰੀ ਦੇ ਵਿੱਚ ਪਏ ਪਟੋਲੇ ਬਾਰੀ ਦੇ ਵਿੱਚ ਪਏ ਪਟੋਲੇ ਚਾਹ ਵਿੱਚ ਪਈਆਂ ਲਾਚੀਆਂ ਪਾਗਾਂ ਵਾਲੇ ਘਰਾਂ ਚ ਇਕੱਠੀਆਂ ਰਹਿੰਦੀਆਂ ਤਾਈਆਂ ਚਾਚੀਆਂ ਪਾਗਾਂ ਵਾਲੇ ਘਰਾਂ ਚ ਇਕੱਠੀਆਂ ਰਹਿੰਦੀਆਂ ਤਾਈਆਂ ਚਾਚੀਆਂ ਕਦੇ ਗੋਡਾ ਮਾਰਦੀ ਕਦੇ ਮੋਢਾ ਮਾਰਦੀ ਕਦੇ ਗੋਡਾ ਮਾਰਦੀ ਕਦੇ ਮੋਢਾ ਮਾਰਦੀ ਅੱਜ ਛੱਡਣੀ ਮੈਂ ਇਸ ਦੀ ਮਸਾਜ ਕਰਕੇ ਸੱਸ ਕੁੱਟਣੀ ਟੀਵੀ ਦੀ ਉੱਚੀ ਬਾਜ ਕਰਕੇ ਸੱਸ ਕੁੱਟਣੀ ਟੀਵੀ ਦੀ ਉੱਚੀ ਬਾਜ ਕਰਕੇ ਸੱਸ ਕੁੱਟਣੀ ਟੀਵੀ ਦੀ ਉੱਚੀ ਬਾਜ ਕਰਕੇ ਥੈਂਕ ਯੂ ਮੈਮ ਵਾਹੀ ਵਾਹ ਜਸਮੀਨ ਬਹੁਤ ਸੋਹਣੀਆਂ ਬੋਲੀਆਂ ਤੇ ਵਾਕਈ ਕਮਾਲ ਕਰਦੀ ਹੈ ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ ਸੋ ਤਰੀਕਾ ਬੜਾ ਵਧੀਆ ਲੱਭਿਆ ਹਨਾ ਤੇ ਉੱਚੀ ਆਵਾਜ਼ ਚ ਪਤਾ ਵੀ ਨੀ ਲੱਗਦਾ ਵੀ ਭਾਈ ਘਰੇ ਹੋ ਕੀ ਰਿਹਾ ਸੋ ਬਹੁਤ ਵਧੀਆ ਲੱਗਿਆ ਬੜੇ ਦਿਨਾਂ ਬਾਅਦ ਸਾਂਝ ਬਣੀ ਤੇ ਬਹੁਤ ਹੀ ਪਿਆਰੀ ਤੁਹਾਡੀ ਆਵਾਜ਼ ਹਮੇਸ਼ਾ ਦੀ ਤਰ੍ਹਾਂ ਸੋ ਸਾਡੀਆਂ ਦੁਆਵਾਂ ਕਿ ਚੜ੍ਹਦੀ ਕਲਾ ਚ ਰਹੋ ਤੇ ਇਸ ਮੰਚ ਤੇ ਸਾਡੇ ਨਾਲ ਸਾਂਝ ਬਣਾਉਂਦੇ ਰਹੋ ਸੋ ਬਹੁਤ ਬਹੁਤ ਸ਼ੁਕਰੀਆ ਜਸਲੀਨ ਪ੍ਰੋਗਰਾਮ ਦੇ ਨਾਲ ਜੁੜਨ ਦੇ ਲਈ ਮੈਨੂੰ ਲੱਗਦਾ ਇੱਕ ਵਾਰ ਫੇਰ ਮੈਂ ਤੁਹਾਨੂੰ ਜਸਮੀਨ ਕਹਿ ਗਈ ਹਾਂ ਕੋਈ ਗੱਲ ਨਹੀਂ ਜੀ ਸੋ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ ਸਾਂਝ ਬਣਾਉਣ ਦੇ ਲਈ ਸੋ ਬਹੁਤ ਸਾਰੇ ਸੁਨੇਹੇ ਜਿਹੜੇ ਲਗਾਤਾਰ ਸਾਡੇ ਕੋਲ ਪਹੁੰਚ ਗਏ ਨੇ ਪਾਉਂਦੇ ਹਾਂ ਸਾਂਝ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਫਟਾਫਟ ਤੁਹਾਡੇ ਲਈ ਜੋ ਪਹੁੰਚੇ ਸੁਨੇਹੇ ਨੇ ਸੋ ਬਹੁਤ ਬਹੁਤ ਸ਼ੁਕਰੀਆ ਇਸ ਮੰਚ ਤੇ ਸਾਡੇ ਨਾਲ ਸਾਂਝ ਬਣਾਉਣ ਦੇ ਲਈ ਪ੍ਰੋਗਰਾਮ ਦਾ ਹਿੱਸਾ ਬਣਾਉਣ ਦੇ ਲਈ ਸੋ ਬਿਲਕੁਲ ਜੀ ਇਹ ਸਨ ਜਸਲੀਨ ਜੀ ਬਹੁਤ ਹੀ ਪਿਆਰੀਆਂ ਬੋਲੀਆਂ ਜਿਹੜੀਆਂ ਸੁਣਾ ਕੇ ਗਏ ਨੇ ਸੋ ਬਾਕ ਕਮਾਲ ਇਸ ਵੇਲੇ ਖੁਸ਼ਹਾਲ ਸਿੰਘ ਵਾਲ ਜੀ ਸਾਡੇ ਨਾਲ ਨੇ ਤੇ ਮੇਰੇ ਕੋਲ ਨਾ ਤੁਹਾਡੇ ਬਹੁਤ ਸਾਰੇ ਸੁਨੇਹੇ ਆ ਚੁੱਕੇ ਨੇ ਥੋੜੇ ਜਿਹੇ ਸੁਨੇਹੇ ਜਿਹੜੇ ਉਹਨਾਂ ਨੂੰ ਸਾਂਝੇ ਕਰ ਲਈਏ ਫਿਰ ਆਪਾਂ ਖੁਸ਼ਹਾਲ ਜੀ ਪਹੁੰਚਦੇ ਹਾਂ ਫਿਰ ਫਟਾਫਟ ਤੁਹਾਡੇ ਵੱਲ ਪਾਉਂਦੇ ਹਾਂ ਸਾਂਝ ਸਭ ਤੋਂ ਪਹਿਲਾਂ ਸੁਨੇਹਾ ਜਿਹੜਾ ਸਾਡੇ ਕੋਲ ਭੀਮ ਸੈਨ ਜੀ ਵੱਲੋਂ ਪਹੁੰਚਿਆ ਵਾਜੀਵਾ ਭੀਮ ਜੀ ਹਮੇਸ਼ਾ ਕਹਿੰਦੇ ਕਿ ਮੈਨੂੰ ਨਾ ਟਾਈਪ ਕਰਨਾ ਔਖਾ ਲੱਗਦਾ ਤੇ ਮੈਨੂੰ ਸਮਝ ਨਹੀਂ ਆਉਂਦੀ ਅੱਜ ਦੇ ਜਿਹੜੇ ਸਿੰਬਲਸ ਸਿੱਖ ਗਏ ਨੇ ਭੇਜਣੇ ਬਹੁਤ ਸੋਹਣੇ ਥੰਮਸ ਅਪ ਭੇਜਦੇ ਆ ਪਕੌੜੇ ਤੇ ਚਾਹ ਵੀ ਆ ਗਈ ਹੈ ਅਨਿਕੇਤ ਰਾਜ ਰਾਣੀ ਰਾਜੀਵ ਗਾਂਧੀ ਨਗਰ ਗੁਰੂਕੁਲ ਰੋਡ ਬਠਿੰਡਾ ਤੇ ਕੱਟ ਇਹਨਾਂ ਦੇ ਨਾਲ ਹਮੇਸ਼ਾ ਹੁੰਦੀ ਹੈ ਸੋ ਸ਼ੁਕਰੀਆ ਭੀਮ ਜੀ ਜਸਵਿੰਦਰ ਜੀ ਵਿਨੀਪੈਕ ਤੋਂ ਪ੍ਰੋਗਰਾਮ ਦੇ ਨਾਲ ਭੀਮ ਸੈਨ ਜੀ ਅੱਜ ਕੱਲ ਪੈਸਾ ਹੀ ਸਦਾ ਕੋਲ ਵਧੀਆ ਸੀ ਸਾਧਾਂ ਕੋਲ ਵਧੀਆ ਸੀ ਹੁਣ ਮੈਨੂੰ ਦੱਸ ਦਿਓ ਜਸਵਿੰਦਰ ਜੀ ਮੈਨੂੰ ਸਹੀ ਪੜਿਆ ਤੁਹਾਡਾ ਮੈਸੇਜ ਤੇ ਨਾਲ ਨਾਲ ਹੈਪੀ ਮੈਰਿਜ ਐਨੀਵਰਸਰੀ ਮਨਪ੍ਰੀਤ ਜੀ ਵਾਜੀਵਾ ਰਣਦੀਪ ਜੀ ਕਿਆ ਬਾਤ ਹੈ ਬਹੁਤ ਹੀ ਸੋਹਣਾ ਗੀਤ ਸੁਣਾ ਕੇ ਗਏ ਹੋ ਵਾਜੀਵਾ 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 ਗਰਗ ਸਾਹਿਬ ਜਸਲੀਨ ਗੁੱਡ ਸੋ ਗਰਗ ਸਾਹਿਬ ਜੀ ਬਹੁਤ ਸੋਹਣਾ ਗੀਤ ਸੁਣਾ ਰਹੇ ਸੀ ਵਾਕਈ ਵਿੱਚ ਉਹ ਕਾਲ ਡਿਸਕਨੈਕਟ ਹੋ ਗਈ ਬਹੁਤ ਅਫਸੋਸ ਹੋਇਆ ਸੋ ਵਾਕਈ ਅੱਜ ਬਹੁਤ ਸੋਹਣਾ ਗੀਤ ਸੀ ਔਰ ਖਾਸ ਤੌਰ ਤੇ ਮੇਰਾ ਇਹ ਫੇਵਰੇਟ ਗੀਤ ਸੀ ਜਿਹੜਾ ਅੱਜ ਜਗਦੀਸ਼ ਜੀ ਤੁਸੀਂ ਸੁਣਾ ਰਹੇ ਸੀ ਸੋ
कोई गल नहीं, दोबारा कॉल लाने की कोशिश करो, जे कॉल द्वारा कनेक्ट होंगी तो जरूर असं दोबारा तो यह गीत सुनना चाहेंगे। सो वाकई बहुत प्यारा गीत सी। गगनदीप जी कहते कि मैं दोबारा कोशिश कर सकता हाँ कॉल लाने की। हाँ बिल्कुल जगदीश जी, तुम दोबारा कोशिश कर सकते हो, ट्राई करो, जे कॉल कनेक्ट हुई तो असं वाकई थोड़े तो गीत दोबारा सुनना चाहेंगे। भैन जसलीन दी बोलियां लाजवाब कहते क्या बात है। बलविंदर जी इटली तो प्रोग्राम के नाल पांच बार सत श्री अकाल, हमेशा इन्हां दे नाल पहुंचदी है, अज भी पहुंची है, स्वागत। हरमेल जी बड़े दिनों बाद, इन्ने दिन किथे गवाचे सी, पहला तो यही दसो भी सारा परिवार तुहानू मिस कर रहा सी ते तुसी गायब सी इस परिवार दे विचों, किथे गवाचे होए सी इस गल बारे ते तुहानू दसना पैणा। सो इसे करके इन सारिया सत श्री अकाल पहुंचा दित्तियां ने अठ बार सत श्री अकाल, हो सकता अठ दिन हो गए। चलो कोई गल नहीं, बाद चो गिनती करांगे भी किन्ने दिनों की गैर हाजरी बाद पहुंचे हो। सो तरसेम जी सेमा फरीदकोट तो हमेशा की तरह साडे नाल जुड़ गए ने, सत श्री अकाल मैडम जी, सेमा जी रामियाना ते नाल नाल ना फ्रूटी पहुंच गई है, वाह क्या बात है, मतलब जूस पहुंचाया गया, मेरा गला बह जूगा जूस पी के क्योंकि मौसम बदली जाता है। अंग्रेज गेजा जी सत श्री अकाल बुला रहे ने, तमाम श्रोतिया नु प्रोग्राम दे नाल जुड़ गए ने, पसंद कर रहे प्रोग्राम नु। कुलवंत जी इटली तो बहुत ही सोहना प्रोग्राम कहने, इंतजार कर करके मसा साडे इस प्रोग्राम का टाइम हुंदा ते फिर असि वेले सारे काम छड के बैठ के इस प्रोग्राम नु सुनदे आ, बहुत सोहनी कलाकारी हुंदी है सारे श्रोतिया की। सो शुक्रिया कुलवंत जी, ते नाल नाल ना दविंदर कौर जी लुधियाना पिंड हंबड़ा तो बड़े सारे सुनेहा नाल पहुंच गए ने, सत श्री अकाल गगन जी, बहुत ही प्यारा हाई भेज रहे ने। ते वाजी वाह बहुत ही वधिया जी, मनप्रीत वांदर भैन दा बहुत प्यारे ने जी, मैनू बहुत थोड़ा समा होया उन्होंने मिलिया पर एवं लगता है कि मैं बहुत समय तो जानती हुआ। बहुत बहुत मुबारक जी मनप्रीत वांदर भैन जी नूं व्याधी वरे गंढ दियां, ते बहुत ही वधिया रंदीप भैन जी मन्निया तू हो गई मुटियार, वाजी वाह बहुत ही खूब जी, सच्ची बहुत ही प्यारियां आवाजा ते बोलियां बा कमाल जसलीन दियां। सो बहुत बहुत शुक्रिया। सो गल तो बिल्कुल सही है, मनप्रीत जी है तो बड़े प्यारे ने, सो वाकई लगता ना भी अपने भी परिवार का हिस्सा बड़े लंबे समय तो ने। ते जसविंदर जी कह रहे कि जसलीन बहुत ही गुड बोलियां बहुत वधिया, ते मंडी अहमदगढ़ तो मोहम्मद अनवर अंसारी जी साडे नाल, राकेश जी ਔਰਥ ਆਸਟ੍ਰੇਲੀਆ ਤੋਂ ਜੁੜਦੇ ਨੇ ਪਰ ਇਸ ਵੇਲੇ ਇੰਡੀਆ ਤੋਂ ਪ੍ਰੋਗਰਾਮ ਦੇ ਨਾਲ ਸਾਂਝ ਬਣਾ ਰਹੇ ਨੇ। ਗੁੱਡ ਆਲ ਤੇ ਸਤਿ ਸ਼੍ਰੀ ਅਕਾਲ, ਥਮਸ ਅਪ ਪਹੁੰਚ ਗਏ ਨੇ ਸਾਰਿਆਂ ਵਾਸਤੇ ਤੇ ਕੰਗਰੈਚੁਲੇਸ਼ਨ ਮਨਪ੍ਰੀਤ ਜੀ। ਗੁਰਦੀਪ ਜੀ ਪਿੰਡ ਡਾਲਾ ਤੋਂ ਜਿਹੜੇ ਆ ਪਹੁੰਚ ਗਏ ਨੇ ਜੀ, ਕਹਿ ਰਹੇ ਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਹੀ ਵਧੀਆ ਰਚਨਾਵਾਂ ਬਾ ਕਮਾਲ ਪ੍ਰੋਗਰਾਮ, ਸ਼ੁਕਰੀਆ। ਮੱਖਣ ਜੀ ਫਰਾਂਸ ਤੋਂ ਦੋ ਰੇਡੀਓ ਪਹੁੰਚ ਗਏ ਨੇ, ਮੱਖਣ ਜੀ ਯਾਦ ਆ ਗਏ ਅੱਜ ਵੀ ਰੇਡੀਓ ਕੋਲੇ ਨਹੀਂ ਰੱਖਣੇ ਆ। ਦਵਿੰਦਰ ਕੌਰ ਧਾਲੀਵਾਲ ਜੀ ਹਮੇਸ਼ਾ ਦੀ ਤਰ੍ਹਾਂ ਚਾਹ ਦੇ ਕੱਪ ਦੇ ਨਾਲ ਤੇ ਬੜੇ ਪਿਆਰੇ ਦਿਲਾਂ ਦੇ ਨਾਲ ਗੁਲਾਬ ਦੇ ਫੁੱਲਾਂ ਦੇ ਨਾਲ ਇਸ ਮੰਚ ਤੇ ਆਉਂਦੇ ਨੇ, ਅੱਜ ਵੀ ਪੂਰੇ ਮਹਿਕਮ ਬਿਖੇਰਦੇ ਹੋਏ ਪਹੁੰਚ ਗਏ ਨੇ। ਮੇਰੇ ਵੱਲੋਂ ਮਨਪ੍ਰੀਤ ਨੂੰ ਵਿਆਹ ਦੀ ਵਰੇਗੰਢ ਦੀਆਂ ਬਹੁਤ ਬਹੁਤ ਵਧਾਈਆਂ, ਹੈਲੋ ਸਵੀਟ ਹਾਰਟ, ਤੇ ਫੁੱਲ ਮਨਪ੍ਰੀਤ ਦੇ ਲਈ ਗਿੱਲ ਆਂਟੀ ਜੀ ਨੂੰ ਵੀ ਆਵਾਜ਼ ਮਾਰੋ, ਉਨ੍ਹਾਂ ਦੀ ਮਿੱਠੀ ਆਵਾਜ਼ ਵੀ ਸੁਣ ਲਈਏ। ਭੀਮ ਜੀ ਦਾ ਗੀਤ ਤੇ ਰਣਦੀਪ ਜੀ ਦਾ ਗੀਤ ਬਹੁਤ ਪਿਆਰੇ ਸੀ। ਸੋ ਗਿੱਲ ਆਂਟੀ ਆਪਣੇ ਨਾਲ ਜੁੜ ਚੁੱਕੇ ਨੇ ਤੇ ਖੁਸ਼ਹਾਲ ਸਿੰਘ ਮਲ ਜੀ ਵੀ, ਪਰ ਪਹਿਲਾਂ ਖੁਸ਼ਹਾਲ ਜੀ ਦੀ ਕਾਲ ਆਈ ਇਸ ਕਰਕੇ ਆਪਾਂ ਖੁਸ਼ਹਾਲ ਜੀ ਵੱਲ ਚੱਲਾਂਗੇ, ਫਿਰ ਆਪਾਂ ਗਿੱਲ ਆਂਟੀ ਤੁਹਾਡੇ ਵੱਲ ਆਉਂਦੇ ਹਾਂ ਤੇ ਬਹੁਤ ਸਾਰੇ ਸੁਨੇਹੇ ਹਲੇ ਬਾਕੀ ਨੇ, ਸਭ ਦੇ ਪੜੂੰਗੀ। ਸੋ ਇਸ ਕਰਕੇ ਅੱਜ ਕਿਸੇ ਨੂੰ ਉਦਾਸ ਨਹੀਂ ਹੋਣਾ ਕਿ ਸਾਡੇ ਸੁਨੇਹੇ ਨਹੀਂ ਆਏ। ਅੱਛਾ ਇੱਕ ਬਿਲਕੁਲ ਨਵਾਂ ਨੰਬਰ ਆਪਣੇ ਕੋਲ ਸ਼ੋ ਹੋ ਰਿਹਾ, ਬਲਵੀਰ ਸਿੰਘ ਜੀ ਪਟਿਆਲਾ ਤੋਂ ਤੇ ਸੁਖਵਿੰਦਰ ਮੁਲਤਾਨੀ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਪ੍ਰੋਗਰਾਮ ਬਹੁਤ ਚੰਗਾ ਜੀ। ਗਗਨਦੀਪ ਜੀ ਅਸੀਂ ਸਾਰੇ ਬੈਲਜੀਅਮ ਤੋਂ ਪ੍ਰੋਗਰਾਮ ਨੂੰ ਸੁਣਦੇ ਹਾਂ। ਸੋ ਬਿਲਕੁਲ ਜੀ, ਬੈਲਜੀਅਮ ਤੋਂ ਜਿਹੜਾ ਸਾਡੇ ਨਾਲ ਜੁੜੇ ਹੋਏ ਨੇ ਔਰ ਇਹ ਬਿਲਕੁਲ ਨਵੇਂ ਸਰੋਤੇ ਨੇ, ਬਲਵੀਰ ਸਿੰਘ ਜੀ, ਸੁਖਵੀਰ ਜੀ ਮੁਲਤਾਨੀ। ਸੋ ਬਲਵੀਰ ਜੀ, ਸੁਖਵੀਰ ਜੀ ਤੁਹਾਡਾ ਬਹੁਤ ਬਹੁਤ ਸਵਾਗਤ, ਬਹੁਤ ਵਧੀਆ ਲੱਗਿਆ ਕਿ ਸਾਡੇ ਪਰਿਵਾਰ ਦੇ ਵਿਚ ਨਵੇਂ ਮੈਂਬਰਾਂ ਦਾ ਵਾਧਾ ਹੋਇਆ। ਸੋ ਦਿਲੋਂ ਨਿੱਘਾ ਜਿਹਾ ਸਵਾਗਤ ਤੁਹਾਡਾ ਅੱਜ ਦੇ ਇਸ ਮੰਚ ਤੇ ਇਸ ਪ੍ਰੋਗਰਾਮ ਦੇ ਵਿਚ। ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੀ ਤੁਸੀਂ ਸਾਡੇ ਨਾਲ ਜੁੜੇ ਰਹੋਗੇ, ਸਾਂਝ ਬਣਾਉਂਦੇ ਰਹੋਗੇ। ਸੋ ਲਓ ਜੀ ਆਪਾਂ ਹੁਣ ਖੁਸ਼ਹਾਲ ਜੀ ਵੱਲ ਚੱਲਦੇ ਹਾਂ ਤੇ ਰਾਮਜੀਤ ਜੀ ਕਹਿ ਰਹੇ ਕਿ ਮੇਰੀ ਲਿਖਤ ਗਗਨ ਜੀ, ਸੋ ਕਰਦੇ ਹਾਂ ਸ਼ਾਮਿਲ, ਅੱਜ ਪੱਕਾ ਸ਼ਾਮਿਲ ਕਰਾਂਗੇ, ਅੱਜ ਅੱਗੇ ਨਹੀਂ ਲੈ ਕੇ ਜਾਂਦੇ, ਪਰ ਪਹਿਲਾਂ ਆਪਾਂ ਸਾਂਝ ਪਾ ਲਈਏ ਖੁਸ਼ਹਾਲ ਜੀ ਨਾਲ ਤੇ ਗਿੱਲ ਆਂਟੀ ਜੀ ਨਾਲ। ਸੋ ਖੁਸ਼ਹਾਲ ਜੀ ਸਵਾਗਤ ਪ੍ਰੋਗਰਾਮ ਚ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕਿੰਨਾ ਚਿਰ ਹੋਲਡ ਹੋ ਗਿਆ, ਰੱਖਿਆ ਨੂੰ ਕਈ ਵਾਰੀ ਨਾ ਲੈ ਜਾਂਦੇ ਇਸ ਕਰਕੇ ਤਸੱਲੀ ਹੋ ਗਈ। ਮੈਂ ਨਾਮ ਵੀ ਇਸੇ ਕਰਕੇ ਲੈ ਰਹੀ ਹੁੰਦੀ ਆ ਵੀ ਪਤਾ ਨੀ ਖੁਸ਼ਹਾਲ ਜੀ ਫੋਨ ਕੱਟ ਕੇ ਨਾ ਭੱਜਣ। ਨਹੀਂ ਨਹੀਂ, ਕਿਉਂਕਿ ਮੇਰਾ ਜਿਸ ਫੋਨ ਤੋਂ ਮੈਂ ਫੋਨ ਮਿਲਾਇਆ ਉਹ ਨੰਬਰ ਵੀ ਲਾਸਟ 601 ਹੈ, ਮੇਰਾ ਫੋਨ ਵੀ ਤੁਸੀਂ 6 ਵੱਜ ਗਿਆ ਇੱਕ ਮਿੰਟ ਤੇ ਲਿਆ। ਵਾਕਿਆ ਹੋਇਆ ਤਾਂ ਮਤਲਬ ਖੁਸ਼ਹਾਲ ਜੀ ਪੂਰਾ ਆਪਣੇ ਆਪ ਨੂੰ ਜਿਹੜਾ ਹਿਸਾਬ ਕਿਤਾਬ ਚ ਰੱਖਿਆ ਹੋਇਆ ਸੀ ਹਨਾ, ਵੀ ਇੱਧਰ ਉੱਧਰ ਬਿਲਕੁਲ। ਮੈਂ ਸਿਰੇ ਬੇਸ਼ੱਕ ਛੁੱਟੀ, ਮੈਂ ਦਫ਼ਤਰ ਚ ਬੈਠਾ ਆਪਣਾ ਕੰਮ ਕੰਪਲੀਟ ਕਰ ਰਿਹਾ ਸੀਗਾ ਤੇ ਮੈਂ ਰਾਕੇਸ਼ ਜੀ ਨਾਲ ਵੀ ਅੱਜ ਗੱਲ ਹੋਈ ਤੇ ਉਹਨਾਂ ਨੇ ਵੀ ਮੁਬਾਰਕਾਂ, ਉਹਨਾਂ ਨੇ ਕੁਝ ਸਟੱਡੀ ਕੀਤੀ ਹੈ ਦੁਬਾਰਾ ਤੇ ਹੈਦਰਾਬਾਦ ਚ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ ਸੀ, ਉਹ ਸਕਸੈਸ ਨਹੀਂ ਹੋਇਆ।
ਤੇ ਲੱਗਦਾ 15-4 ਨੂੰ ਰਾਤ ਮੇਰੇ ਕੋਲ ਹੋਣਗੇ ਤੇ ਜਿੱਥੇ ਕਹਿਣਗੇ ਮੈਂ ਘੁਮਾਉਣ ਦੀ ਕੋਸ਼ਿਸ਼ ਵੀ ਕਰੂੰਗਾ ਨੀ ਪਤਾ ਲੁਧਿਆਣਾ ਪਟਿਆਲਾ ਮੈਂ ਕਿੱਥੇ ਘੁਮਾ ਲੈਣਾ ਤੁਹਾਨੂੰ। ਵਾਹ ਜੀ ਵਾਹ ਕਿਆ ਬਾਤ ਹੈ ਸੋ ਬਿਲਕੁਲ ਤੇ ਨਾਲ ਨਾਲ ਰਾਕੇਸ਼ ਜੀ ਵਾਸਤੇ ਆਪਣੇ ਬਹੁਤ ਸਾਰੇ ਸਰੋਤਿਆਂ ਨੇ ਦੁਆਵਾਂ ਵੀ ਕੀਤੀਆਂ ਸੀ ਖੁਸ਼ੀਆਂ ਵਾਸਤੇ ਸੋ ਮੈਨੂੰ ਲੱਗਦਾ ਦੁਆਵਾਂ ਬਿਲਕੁਲ ਸਾਕਾਰ ਹੋਈਆਂ ਨੇ ਸੋ ਬਹੁਤ ਬਹੁਤ ਸ਼ੁਕਰੀਆ ਤਮਾਮ ਉਹਨਾਂ ਸਰੋਤਿਆਂ ਦਾ ਜਿਨ੍ਹਾਂ ਦੇ ਲਈ ਰਾਕੇਸ਼ ਜੀ ਨੇ ਦਿਲੋਂ ਦੁਆਵਾਂ ਕੀਤੀਆਂ ਸੀ ਤੇ ਰਾਕੇਸ਼ ਜੀ ਨੇ ਸਾਰੇ ਹੀ ਸਰੋਤਿਆਂ ਦਾ ਦਿਲੋਂ ਥੈਂਕਸ ਦੇ ਸ਼ੁਕਰੀਆ ਵੀ ਭੇਜਿਆ। ਤੇ ਬਾਕੀ ਮੈਂ ਹੋਰ ਕੇਸ਼ ਜੀ ਹੁਣ ਆਪਣੇ ਭੀਮਸਾ ਜੀ ਪਕੌੜੇ ਭੇਜੀਆਂ ਨੇ ਮੈਨੂੰ ਉੱਥੇ ਚੇਤਾ ਆ ਗਿਆ ਇੱਕ ਵਾਰੀ ਨਾ ਉਹ ਬੰਦਾ ਕਿਤੇ ਡਾਕਟਰ ਕੋਲ ਦਵਾਈ ਲੈਣ ਜਾਂਦਾ ਸੀ ਕਈ ਦਿਨ ਦਾ ਉਹ ਫਿਰ ਦੁਬਾਰਾ ਖੰਘਣ ਲੱਗ ਪਿਆ। ਅੱਛਾ ਤੇ ਉਹ ਕਹਿੰਦਾ ਡਾਕਟਰ ਕਹਿੰਦਾ ਕੀ ਹੋ ਗਿਆ ਤੈਨੂੰ ਕਹਿੰਦੀ ਵੀ ਹਲਕਾ ਫੁਲਕਾ ਖਾਣਾ ਖਾਈ ਕਹਿੰਦਾ ਜੀ ਹਲਕਾ ਫੁਲਕਾ ਤਾਂ ਖਾਧਾ ਕਹਿੰਦਾ ਕੀ ਖਾਧਾ ਕਹਿੰਦਾ ਜੀ ਪਕੌੜੇ ਖਾਧੇ ਆ ਕਹਿੰਦਾ ਤੈਨੂੰ ਇਹ ਕਿੱਦਾਂ ਪਤਾ ਲੱਗਾ ਵੀ ਹਲਕਾ ਫੁਲਕਾ ਕਹਿੰਦਾ ਜੀ ਮੈਂ ਸ਼ਹਿਰ ਜਾ ਰਿਹਾ ਤਲ ਰਿਹਾ ਸੀ ਮੈਂ ਅਨੁਮਾਨ ਲਾਇਆ ਵੀ ਤੇਲ ਦੇ ਵਿੱਚ ਤਲਦੇ ਸੀ ਤੇ ਉੱਪਰ ਤੈਰ ਰਹੇ ਸੀ ਇਹਦਾ ਮਤਲਬ ਹਲਕੇ ਸੀਗੇ ਉਹ ਕਿਆ ਬਾਤ ਹੈ ਖੁਸ਼ਹਾਲ ਜੀ ਮੈਨੂੰ ਲੱਗਦਾ ਵੀ ਆਹ ਹਲਕਾ ਫੁਲਕਾ ਖਾਣ ਲੱਗ ਗਏ ਤੇ ਬਹੁਤ ਛੇਤੀ ਛੁਟਕਾਰਾ ਹੋ ਜੂ ਸੰਸਾਰ ਤੋਂ। ਹਾਂ ਇਹ ਇਸੇ ਤਰ੍ਹਾਂ ਨਾ ਆਫਿਸ ਦੇ ਵਿੱਚ ਜਦੋਂ ਹੁਣ ਬੈਠਾ ਮੇਰਾ ਹੁਣ ਫਰੈਂਡ ਬੈਠਾ ਸੀ ਮੇਰੇ ਨਾਲ ਅਸੀਂ ਗੱਲਾਂ ਕਰਦੇ ਤਾਂ ਉਹਨਾਂ ਨੂੰ ਸਮਝ ਨਹੀਂ ਸੀ ਲੱਗਦੀ ਕੰਮ ਦੀ ਮੈਂ ਕਿਹਾ ਤੂੰ ਮਾੜਾ ਮੋਟਾ ਸਮਝਿਆ ਕਰ ਕੰਮ ਨੂੰ ਵੀ ਸਮਝੀ ਤੇ ਸਮਝ ਆਉਣੀ ਆ ਤੇ ਮੈਂ ਕਿਹਾ ਤੂੰ ਵਿਆਹ ਕਰਾ ਲਾ ਉਹ ਅਨਮੈਰਿਡ ਸੀਗਾ ਕਹਿੰਦਾ ਉਹ ਕਿਵੇਂ ਮੈਂ ਕਿਹਾ ਜਦੋਂ ਬੰਦਾ ਕੰਮ ਤੋਂ ਘਰ ਜਾਂਦਾ ਨਾ ਜੇ ਮਾਂ ਕੋਲ ਜਾਂਦਾ ਤਾਂ ਪਤਨੀ ਕਹਿੰਦੀ ਆ ਵੀ ਮਾਂ ਕੋਲ ਸਮਝਾਉਂਦੀ ਆ ਜਦੋਂ ਪਤਨੀ ਕੋਲ ਚੱਲ ਜਾਵੇ ਤਾਂ ਫਿਰ ਮਾਂ ਨੂੰ ਅਨੁਮਾਨ ਹੋਣ ਲੱਗ ਪੈਂਦਾ ਵੀ ਪਤਾ ਨੀ ਪਤਨੀ ਕੀ ਸਮਝਾਉਣ ਲੱਗੀ ਹੋ ਮੈਂ ਕਿਹਾ ਤੂੰ ਆਪੇ ਸਿੱਖ ਜਾਣਾ ਸਭ ਕੁਝ। ਕਿਆ ਬਾਤ ਹੈ ਖੁਸ਼ਹਾਲ ਜੀ ਸੋ ਵਾਕਈ ਗੱਲ ਤੁਹਾਡੀ ਸਹੀ ਹੈ ਮੈਨੂੰ ਲੱਗਦਾ ਵੀ ਇਸੇ ਕਰਕੇ ਨਾ ਸਾਰੇ ਵਿਆਹ ਤੋਂ ਬਾਅਦ ਫਿਰ ਜ਼ਿਆਦਾ ਸਿਆਣੇ ਹੋ ਜਾਂਦੇ ਨੇ ਕਿਉਂਕਿ ਡਬਲ ਸਮਝ ਜਿਹੜੀ ਹੈ ਪੱਲੇ ਪੈਂਦੀ ਹੈ। ਬਿਲਕੁਲ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਸਮਾਂ ਦਿੱਤਾ ਮੈਂ ਕਾਫੀ ਚਿਰ ਤੋਂ ਹੋਲਡ ਸੀ ਮੈਨੂੰ ਕੰਮ ਦੀ ਟੈਨਸ਼ਨ ਸੀਗੀ ਕਿਉਂਕਿ ਰਾਤ ਨੂੰ ਕੋਈ ਵਿਆਹ ਵੀ ਅਟੈਂਡ ਕਰਨਾ ਤੇ ਵਿਆਹ ਵੀ ਹੈ ਮਤਲਬ ਕੱਲੇ ਕੱਲੇ ਅੱਜ ਫਿਰ ਲੱਡੂ ਪਕੌੜੇ ਖਾਣ ਜਾ ਰਹੇ ਹੋ ਹਲਕੇ ਫੁਲਕੇ ਪਕੌੜੇ ਨਿਵੇਂ ਹਲਕੀ ਚੀਜ਼ ਖਾਣੀ ਮੈਂ ਸਗਲੀ ਚੀਜ਼ ਖਾਣੀ ਨੀ ਮੇਰੇ ਨਾਲ ਦੇ ਵੀ ਕਹਿੰਦੇ ਤੁਸੀਂ ਫਸੇ ਵਜੇ ਤਾਂ ਖਾਣਾ ਤਾਂ ਕੁਛ ਨੀ ਨਹੀਂ ਉਹੀ ਇਸੇ ਕਰਕੇ ਅਸੀਂ ਤੁਹਾਨੂੰ ਆਗਾਹ ਕਰ ਰਹੇ ਵੀ ਹਲਕੇ ਫੁਲਕੇ ਪਕੌੜੇ ਨਾ ਖਾਇਓ। ਤਾਂ ਬਿਲਕੁਲ ਜੀ ਉਹ ਨੀ ਖਾਊਂਗਾ ਜੀ ਸੋ ਬਹੁਤ ਵਧੀਆ ਲੱਗਿਆ ਖੁਸ਼ਹਾਲ ਜੀ ਹਮੇਸ਼ਾ ਦੀ ਤਰ੍ਹਾਂ ਤੁਹਾਡੀਆਂ ਗੱਲਾਂ ਬਾਅਦ ਧੰਨਵਾਦ ਜੀ ਤੁਹਾਡਾ ਬਹੁਤ ਜੀ ਤੇ ਹਾਸਿਆਂ ਦੀ ਦੁਨੀਆਂ ਚ ਤੁਸੀਂ ਸਾਨੂੰ ਲੈ ਜਾਂਦੇ ਹੋ ਇਸ ਵਾਰ ਵੀ ਤੁਸੀਂ ਆਪਣੀ ਜਿਹੜੀ ਹੈ ਪੂਰੀ ਡਿਊਟੀ ਨਿਭਾ ਕੇ ਗਏ ਹੋ ਬਹੁਤ ਵਧੀਆ ਲੱਗਿਆ ਪ੍ਰੋਗਰਾਮ ਨਾਲ ਜੁੜਨ ਦੇ ਲਈ ਸਾਂਝ ਬਣਾਉਣ ਦੇ ਲਈ ਸ਼ੁਕਰੀਆ ਲਓ ਜੀ ਹੁਣ ਆਪਾਂ ਚੱਲਦੇ ਹਾਂ ਗਿੱਲ ਆਂਟੀ ਜੀ ਵੱਲ ਸੋ ਗਿੱਲ ਆਂਟੀ ਜੀ ਨੂੰ ਸਾਰੇ ਸਾਡੇ ਸਰੋਤੇ ਯਾਦ ਕਰੀ ਜਾਂਦੇ ਨੇ ਤੇ ਫਿਰ ਆਪਾਂ ਹੁਣ ਗਿੱਲ ਆਂਟੀ ਜੀ ਨੂੰ ਲੈ ਆਏ ਹਾਂ ਸੋ ਗਿੱਲ ਆਂਟੀ ਸਵਾਗਤ ਪ੍ਰੋਗਰਾਮ ਚ। ਥੈਂਕ ਯੂ ਬੇਟੇ ਸਤਿ ਸ੍ਰੀ ਅਕਾਲ ਤੁਸੀਂ ਕਾਲ ਲਈ ਜੀ ਅੱਜ ਗਿੱਲ ਆਂਟੀ ਜਿਹੜਾ ਤੱਲੀ ਵਾਲਾ ਉਚਲਾ ਆਵਾਜ਼ ਨੇ ਉਹ ਖੜਕਣਾ ਥੋੜਾ ਰਾਤ ਦਾ ਘਟਿਆ ਪਿਆ ਓਏ ਹੋਏ ਕੀ ਹੋ ਗਿਆ ਗਿੱਲ ਆਂਟੀ ਥੋੜਾ ਜਿਹਾ ਨਾ ਬੁਖਾਰ ਜਿਹਾ ਹੋ ਗਿਆ ਸੀ ਬਾਕੀ ਜਿਹੜੇ ਮੇਰੇ ਬੱਚਿਆਂ ਵਰਗੇ ਨੇ ਐਵੇਂ ਸਮਝਿਆ ਕਰੋ ਮੈਂ ਤੁਹਾਡੀ ਮਾਵਾਂ ਵਰਗੀ ਤੁਹਾਡੀ ਮਾਂ ਆਈ ਹਾਂ ਬਸ ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਨੀ ਆ ਬਾਕੀ ਜਿਨ੍ਹਾਂ ਦੀ ਐਨਵਰਸਰੀ ਹੈ ਹੈਪੀ ਐਨਵਰਸਰੀ ਉਹਨਾਂ ਨੂੰ ਵਿਆਹ ਦੀ ਕੰਢ ਵਰੇ ਕੰਢ ਦੀ ਜਿੰਦੇ ਰਹੋ ਖੁਸ਼ ਰਹੋ ਇਹ ਰਿਸ਼ਤੇਦਾਰ ਜਿਹੜੀ ਸੰਜੋਗ ਵਾਲੀ ਹੈ ਨਾ ਪਿਆਰੀ ਇਹ ਤਾਂ ਹਸਬੈਂਡ ਵਾਈਫ ਦੀ ਇਕੱਠੀ ਹੀ ਰਹੀ ਜਾਵੇ ਤੇ ਇਕੱਠੇ ਹੀ ਜਾਈਏ ਇਹ ਜਿਹੜੀਆਂ ਦਿਲ ਦੀਆਂ ਗੁਣਗੁਣਾਵਾਂ ਗੱਲਾਂ ਹੁੰਦੀਆਂ ਨਾ ਬੱਚੇ ਇੱਕ ਪਾਸੇ ਹੁੰਦੇ ਨੇ ਰਿਸ਼ਤੇਦਾਰ ਇੱਕ ਪਾਸੇ ਹੁੰਦੇ ਨੇ ਜਿਹੜਾ ਹਸਬੈਂਡ ਹੈ ਜਿਹੜੀ ਆਪਣਾ ਦਿਲ ਦਾ ਹਾਲ ਬੁਖਾਰ ਕੱਢਣਾ ਬੰਦੇ ਕੋਲ ਇੱਕ ਪਿਆਰੀ ਜਿਹੀ ਰੱਬ ਨੇ ਸੰਜੋਗ ਬਣਾਈ ਸਦਾ ਜੀਵਤ ਰਹੋ ਸਦਾ ਸੁੱਖ ਮਾਣਦੇ ਰਹੋ ਸਾਰੀਆਂ ਦੀਆਂ ਜੋੜੀਆਂ ਕਾਇਮ ਰਹਿਣੇ ਵਿਆਹੇ ਨੇ ਬੱਚੇ ਬੁੱਚਿਆਂ ਮੈਂ ਅੱਜ ਥੋੜੀ ਜਿਹੀ ਬੋਲੀਆਂ ਸੁਣਾਵਾਂ ਦੀ ਰੁਸਿਆ ਕਦੀ ਨਾ ਕਰੋ ਬੜੀਆਂ ਕੀਮਤੀ ਚੀਜ਼ਾਂ ਦੇ ਹਸਬੈਂਡ ਪਿੱਛੇ ਪਛਤਾਈਦਾ ਰੋਕ ਕੇ ਇੱਧਰ ਚਾਹ ਇਕੱਠੀ ਪੀ ਲਿਆ ਕਰੋ ਰੋਟੀ ਲੜ ਕੇ ਖਾ ਲਿਆ ਕਰੋ ਹਸਬੈਂਡ ਗੁੱਸਾ ਕਰਦੇ ਆਪੇ ਬੁਲਾਇਆ ਕਰੋ ਚਾਹ ਪੀਤੋਗੇ ਫਰੂਟ ਖਾਓਗੇ ਪਾਣੀ ਪੀਣਾ ਜੇ ਇਹਨੇ ਕੀ ਹਸਬੈਂਡ ਦਾ ਗੁੱਸਾ ਦੂਰ ਤੇ ਫਿਰ ਇੱਕ ਮਿਕ ਹੋ ਜਾਂਦੇ ਬਿਲਕੁਲ ਮੈਂ ਥੋੜੀ ਜਿਹੀ ਬੋਲੀਆਂ ਬੇਟੇ ਸੁਣਾ ਦਿੰਦੀ ਹਾਂ ਜੀ ਅੱਜ ਸਲੀਨ ਵੀ ਆਈ ਸੀ ਮੇਰੀਆਂ ਵੱਖਰੀਆਂ ਨੇ ਉਦੋਂ ਵਾਲੀਆਂ ਹੋਰ ਪਹਿਲਾਂ ਵਾਲੀਆਂ ਨਹੀਂ ਹੈਗੀਆਂ ਜੀ ਆਜੋ ਫਿਰ ਚਲੋ ਵੀ ਤਿੰਨ ਬੋਲੀਆਂ ਤੈਨੂੰ ਇੱਕ ਵਾਰ ਦੱਸੀਆਂ ਸੀ ਯਾਦ ਨੀ ਹੋਣੀਆਂ ਚਲੋ ਜੀ ਗਿੱਧਾ ਗਿੱਧਾ ਕਰੀ ਮੇਲਣਾ ਗਿੱਧਾ ਪਹੁ ਬਥੇਰਾ ਗਿੱਧਾ ਗਿੱਧਾ ਕਰੀ ਮੇਲਣਾ ਗਿੱਧਾ ਪਹੁ ਬਥੇਰਾ ਵੀ ਲੋਕ ਘਰਾਂ ਚੋ ਜੁੜ ਕੇ ਆ ਗਏ ਵੀ ਲੋਕ ਘਰਾਂ ਚੋ ਜੁੜ ਕੇ ਆ ਗਏ ਲਾ ਬੁੱਢਾ ਨਾ ਤੇਰਾ ਵੀ ਝਾਤੀ ਮਾਰ ਕੇ ਦੇਖਿਓ ਤੁਹਾਨੂੰ ਪਿਆ ਪਿਆ ਬਨੇਰਾ ਤੈਨੂੰ ਧੁੱਪ ਲੱਗਦੀ ਤੈਨੂੰ ਧੁੱਪ ਲੱਗਦੀ ਸੜੇ ਕਾਲ ਜਾ ਮੇਰਾ ਤੈਨੂੰ ਧੁੱਪ ਲੱਗਦੀ ਗਗਨ ਜੀ ਤੇਰੇ ਵਾਸਤੇ ਗਿੱਧਾ ਗਿੱਧਾ ਕਰੇ ਰਕਾਨੇ ਗਿੱਧਾ ਪਹੁ ਬਥੇਰਾ ਵੀ ਪਿੰਡ ਦੇ ਮੁੰਡੇ ਦੇਖਣ ਆ ਗਏ ਵੀ ਪਿੰਡ ਦੇ ਮੁੰਡੇ ਵੇਖਣ ਆ ਗਏ ਕੀ ਬੁੱਢਾ ਕੀ ਤੇਰਾ ਕੀ ਬਣ ਕੇ ਢਾਣੀਆਂ ਆ ਗਏ ਚੋਬਰ ਕਿਹਾ ਸਾਜ ਦਾ ਡੇਰਾ ਵੀ ਅੱਖ ਚੱਕੇ ਦੇਖ ਤੇਰਾ ਤੂੰ ਭਰਿਆ ਪਿਆ ਬਨੇਰਾ ਤੈਨੂੰ ਧੁੱਪ ਲੱਗਦੀ
तेरी कुर्ती ने कड लिया काल जा मेरा तेरी कुर्ती ने पता नू केड़ी पाई हुई गिद्दा गिद्दा करे मेरे गिद्दा बहु बतेरा गिद्दा गिद्दा करे मेरे ने गिद्दा बहु बतेरा पी अख पुट के वेखेरा तू भरिया प्या बनेरा तेनू धुप लगदी लैला गगन जी चादरा मेरा तेनू धुप लगदी लैला गगन जी चादरा मेरा तेनू धुप लगदी बोलियां तेरे तो पातियां तेनू जी क्या बात है मेल मेल ना करी मेल ने मेल बथेरा आया पी अख पुट के देख केरा तू भरिया प्या बनेरा पी भांत भांत चोबरिया गए गिद्दा वेखण तेरा नच कबूतरीये दे दे शौक दा गेड़ा नच कबूतरीये हरिया बाजरा सिते सुंदा फुला नाल सलाइया भी सगी फुल सिरां ते सुंदे पैरी चांजना पाइया सूबेदारनिया बनके मेलना आईया सूबेदारनिया सोनी मेलने मछली वालिये सोनी मैं मेलने मछली वालिये चढ़ी जवानी लुकी रही खा पी के दुध पेड़े भी नानकियां दा मेल वेखे भी नानकियां दा मेल वेखे मुंडे मार दे गेड़े नचले शाम परे दे दे शौक दे गेड़े नचले शाम कुरे खपालेंगी ओर जी कल दा आया मेल सुनींदा कल दा आया मेल सुनींदा सुरमा सब ने पाया भी गहने गट्टे सब नू सुन दे भी गहने गट्टे सब नू सौंदे चढ़िया रूप सवाया गगन दी मामी ने गिद्दा खूब रचाया गगन दी मामी ने चलो भी मेरा अपने नंबर दे नहीं कोदा ना जैसी नंबर गेलांटी मैं गवाया नहीं नंबर मेरा नंबर सारे दे दो मेरे बच्चे ने बच्चा वर्गे ने कोई छोटे मेरे पैदा वर्गे ने कुछ नहीं हुंदा मेरा फोन जिंदे इन्हां दे सारे नंबर सी ना जी, जी। मेरे को पहला दे प्रोग्राम असि कई प्रोग्राम च बोलते रहिंदे सां ते ओ मेरा फोन चुकिया गया सी इंडिया सारे नंबर मैं बड़ा आख्या मैं सिम दे दियो जिन्ने भी चुकिया फोन रख लो मेनू नहीं परवाह बस ओ सारे नंबर ओहदे च चले गए फिर मैं आई फिर मैं फोन दो रखे ने मैं व्हाट्सएप लोड पैंदी रहिंदी है जी ओ फिर मैं जेड़े थोड़े थोड़े डायरी च लिखे सी ना ओ मैं विच पा ले जे ओ चले गए सिम चो चले गए हुण मेरे कोले ना सारिआं दा कोई नहीं फोन हैगा असीं पवार च बोलदे सां टूडो च बोलदे सां असीं तुहाडे नाल इत्थे तन प्रदेश बोलदे सां सारे बच्चे मेरे बच्चा वर्गे राम सिंह होरी सारी जानदे ने पापी जी तुहानू सत श्री अकाल बुला रहे ने नाल नाल दुआ कर रहे हैं कहंदे कि गिल आंटी जी तुसी जल्दी ठीक होवो तुहाडी कड़क दी आवाज सानू बहुत सोहनी लगदी है ते असी कहंदे हमेशा तुहाडी इस कड़क दी आवाज नू सुनदे रहिए जसविंदर जी भी कह रहे हैं कि गिल आंटी जी बल्ले बल्ले मेरिया भी दुआवां छेती तुहाडे नाल कि फटाफट तुहाडा गला ते आवाज ते बुखार भजे ते तुसी बिल्कुल तंदरुस्त हो के इस मंच ते रौनक लाउंदे रहो जी अज ना मेरे भतीजे दे पुत्र दी जग होए वैनकवर च वाह जी वाह क्या बात है अगली गल सुन जेड़िया साडा इत्थे ग्रुप ने मेरिया भतीजिया बैठे दो पनेविया बैठे पनेवे पनेवे नूआ मेरिया तीन बेटिया दो रिश्ता ओ सारे ही गए हुए ने साडा ने इत्थे ग्रुप बनाया नाना भरजाइया ने एक कि तू बोली पाई सारिया नचन गे फिर मेरी वारी अगले दी वारी उन्होंने मैं आखा जी तुसी मैंने वीडियो विखाई जाया जे तो मैं वेखी रखा कि तुसी केड़ी केड़ी बोली बठाउन कौन नचदियां जे जेड़ी मेरी दूजा नंबर बेटी है ओ जसविंदर तरह हसदी नी ओ बड़ी लाचन है मैनू प्यारा लगदा चंगा लगदा जे इस तरह करदा मैं बहुत प्यारा लगदा हुण फर किन्नियां क चिठणियां देगी अज उन्हां नू फर किन्ने छंद पाएगी किन्ना को तमाशे ला लू के आ जाएगी फिर अक गई मेरी लत्ता पीड़ कर मैं थक गई नच नच अज रौनक बलिया ने वाहगुरु करे सारे खुश रहो जींदे रहो महाराज संसार दे विच काफी लंबे समय तो इंतजार दी घड़िया गिणदे पए आ आपां चलदे आ हंसा जी वल सो हंसा जी स्वागत प्रोग्राम चो नमस्कार सत श्री अकाल जी नमस्कार सत श्री अकाल नाल नाल स्वागत प्रोग्राम च ते हंसा जी की खास लेके पहुंचे आज अपने नाल
ਮੈਡਮ ਜੀ ਦੇਖੋ 31 ਮਾਰਚ ਤੋਂ ਬਾਅਦ ਨਾ ਵੈਸੇ ਆਪਾਂ 31 ਮਾਰਚ ਨੂੰ ਪਹਿਲਾਂ ਗੀਤ ਲਾਇਆ ਸੀ ਨਾ ਉਦੋਂ ਥੋੜਾ ਜਿਹਾ ਪਾਸ ਹੋ ਗਏ ਸੀਗੇ ਜੀ ਹੁਣ ਅਸੀਂ ਹੋਰ ਇੱਕ ਦੂਜੀ ਦੁਕਾਨ ਇੱਕ ਦੁਕਾਨ ਤੇ ਦੂਜੀ ਦੁਕਾਨ ਦੇ ਵਿੱਚ ਸ਼ਿਫਟ ਕੀਤੀ ਆ ਹੋਰ ਦੁਕਾਨ ਲਈ ਉਹ ਮਤਲਬ ਪਹਿਲਾਂ ਥੋੜੀ ਜਿਹੀ ਬਰਨ ਸੀਗੀ ਦੁਕਾਨ ਤੇ ਪਹਿਲਾਂ ਵੀ ਤਪਾ ਮੰਡੀ ਸੀ ਹੁਣ ਤਪਾ ਮੰਡੀ ਤੇ ਬੋਲਦੇ ਹੁਣ ਨਾ ਅਸੀਂ ਰੇਲਵੇ ਸਟੇਸ਼ਨ ਨੀ ਆ ਗਏ ਉੱਥੇ ਟ੍ਰੇਨਾਂ ਬਹੁਤ ਆਉਂਦੀਆਂ ਬਸ ਫਿਰ ਕੋਈ ਗੱਲ ਨੀ ਹੁਣ ਟ੍ਰੇਨਾਂ ਦੀ ਮੈਨੂੰ ਲੱਗਦਾ ਚੰਗੀ ਦੋਸਤੀ ਹੋ ਜਾਣੀ ਮੇਰੇ ਪਿੱਛੇ ਵੀ ਟ੍ਰੇਨਾਂ ਕਾਫੀ ਲੰਘਦੀਆਂ ਨੇ ਫਿਰ ਦੇਖਿਆ ਜਾਏਗਾ ਵੀ ਤੁਹਾਡੇ ਕੋਲ ਪਹਿਲਾਂ ਹੁੰਦੀ ਹੈ ਕਿ ਸਾਡੇ ਕੋਲ ਪਹਿਲਾਂ ਪਹੁੰਚਦੀ ਆ ਚਲੋ ਦੇਖੋ ਜੀ ਤੇ ਮੈਡਮ ਜੀ ਪਹਿਲਾਂ ਤਾਂ ਉਹ ਭੈਣ ਮਨਪ੍ਰੀਤ ਦੇ ਕੀ ਆ ਪ੍ਰੋਗਰਾਮ ਉਧਰ ਮੈਂ ਸੁਣੀ ਮਾੜਾ ਜਿਹਾ ਪ੍ਰੋਗਰਾਮ ਮੈਨੂੰ ਪਤਾ ਨੀ ਲੱਗਿਆ ਜਲਦੀ ਉਧਰੋਂ ਟ੍ਰੇਨ ਆਈ ਤੇ ਪਤਾ ਨੀ ਲੱਗਦਾ ਮਨਪ੍ਰੀਤ ਜੀ ਦਾ ਕੋਈ ਪ੍ਰੋਗਰਾਮ ਦਾ ਹੈ ਪਤਾ ਤਾਂ ਸਾਨੂੰ ਵੀ ਨੀ ਸਾਨੂੰ ਵੀ ਉੜਦੇ ਉੜਦੇ ਖ਼ਬਰ ਮਿਲੀ ਆ ਵੀ ਅੱਜ ਭਾਈ ਉਹਨਾਂ ਦੇ ਵਿਆਹ ਦੀ ਵਰੇਗੰਢ ਹੈ ਅੱਛਾ ਜੀ ਚਲੋ ਠੀਕ ਹੈ ਆਪਣਾ ਸਾਡੀ ਭੈਣ ਨੂੰ ਵਧਾਈਆਂ ਦਿੰਦੇ ਹਾਂ ਤੇ ਇਸੇ ਤਰ੍ਹਾਂ ਹੀ ਸਾਡੇ ਖੇਡਦੇ ਰਹਿਣ ਰੇਡੀਓ ਤੇ ਆਉਂਦੇ ਰਹਿਣ ਸਾਡੇ ਸਾਰੇ ਪਰਿਵਾਰ ਵੱਲੋਂ ਮਤਲਬ ਉਹਨਾਂ ਨੂੰ ਵਧਾਈਆਂ ਜੀ ਤੇ ਚਲੋ ਇਸ ਤਰ੍ਹਾਂ ਹੀ ਜੋ ਭੈਣ ਮਤਲਬ ਉਹਦਾ ਭਾਈ ਇੱਕ ਤਰ੍ਹਾਂ ਉਹਨਾਂ ਨੂੰ ਮਤਲਬ ਦੱਸ ਰਿਹਾ ਵਧਾਈਆਂ ਦੇ ਰਿਹਾ ਜੀ ਹਾਂਜੀ ਤਾਂ ਇਹ ਹੁੰਦਾ ਪਹਿਲੇ ਪਤਾ ਕੀ ਜਦੋਂ ਸੁਣਦੇ ਸੁਣਦੇ ਕਈ ਨਾ ਗਾਹਕ ਆ ਜਾਂਦਾ ਸਾਨੂੰ ਪਤਾ ਨੀ ਲੱਗਦਾ ਹੁਣ ਗੈਲਾਂਟੀ ਦੀ ਵੀ ਗੱਲਬਾਤ ਚੱਲੀ ਜਾਂਦੀ ਸੀਗੀ ਹੁਣ ਗੈਲਾਂਟੀ ਦਾ ਨੀ ਪਤਾ ਲੱਗਿਆ ਉਹ ਵੀ ਭੈਣ ਉਹ ਵੀ ਬਿਮਾਰ ਲੱਗਦੀ ਮੈਂ ਤਾਂ ਰਿਪੀਟ ਪ੍ਰੋਗਰਾਮ ਜਦੋਂ ਸੁਣੋਗੇ ਉਦੋਂ ਜ਼ਰੂਰ ਫਿਰ ਤਮਾਮ ਸਰੋਤਿਆਂ ਦੇ ਨਾਲ ਸਾਂਝ ਪਾਇਓ ਤੇ ਕੱਲ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲਾਂ ਦੱਸ ਸਕਦੇ ਹੋ ਤੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਯੂਟਿਊਬ ਦਾ ਜਿਹੜਾ ਆਪਾਂ ਲਿੰਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਉਹਦੇ ਥੱਲੇ ਵੀ ਜਾ ਕੇ ਹਾਂਜੀ ਹਾਂਜੀ ਚਲੋ ਭਾਈ ਨੂੰ ਫਿਰ ਆਪਾਂ ਦੁਬਾਰਾ ਵਧਾਈਆਂ ਦਿੰਦੇ ਮੈਂ ਛੋਟਾ ਜਿਹਾ ਗੀਤ ਸੁਣਾਉਣਾ ਜੀ ਆਜੋ ਚਲੋ ਭੈਣ ਜੀ ਪਤਾ ਕੀ ਹੈ ਸਾਡੀ ਦੁਕਾਨ ਚ ਗਾਹਕ ਖੜੇ ਆ ਹੁਣ ਦੂਜਾ ਮੁੰਡਾ ਨਾਪ ਰਿਹਾ ਸੀ ਮੈਂ ਕਿਹਾ ਮੈਂ ਤਾਂ ਦੂਜੀ ਦੁਕਾਨ ਚ ਬਹਿਣਾ ਚਾਹ ਕੇ ਉੱਥੇ ਗੀਤ ਲਾਉਣਾ ਤੁਸੀਂ ਨਾਪ ਲਓ ਆਜੋ ਪਰ ਇਹ ਦੇਖ ਲਿਓ ਵੀ ਨਾਪ ਉਹ ਸਹੀ ਲੈਣਗੇ ਹਾਂ ਬਿਲਕੁਲ ਸਹੀ ਲੈਣਗੇ ਜੀ ਵੈਸੇ ਧਿਆਨ ਉਹਨਾਂ ਦਾ ਮੇਰੇ ਵੀ ਨਹੀਂ ਹੈ ਅੱਛਾ ਫਿਰ ਠੀਕ ਹੈ ਫਟਾਫਟ ਸੁਣਾ ਦੋ ਫਿਰ ਗੀਤ ਗੱਲ ਸੁਣ ਲਈਏ ਪਾਸ ਦੇ ਔਰਾ ਗੱਲ ਸੁਣ ਲਈਏ ਪਾਸ ਦੇ ਔਰਾ ਤੈਨੂੰ ਅਕਲ ਜਮਾਣੀ ਕੋਰਾ ਘਰ ਦਾ ਕਦੇ ਕਰੇ ਨਾ ਚੋਰਾ ਤੜਕੂ ਪੀਣ ਬਹਿ ਗਿਆ ਵੇ ਦਰਜ ਚੌਦਾਂ ਫੜੀਆਂ ਕੌਣ ਚੜਾ ਕੇ ਬਹਿ ਗਿਆ ਵੇ ਸਾਡੀ ਵਿੱਚ ਕੋਲ ਜਾਂ ਜਾ ਕੇ ਐਸਾ ਮੌਜੂ ਲਾ ਕੇ ਮੁੰਡਿਆਂ ਨਾਲ ਜਰਾਨਾ ਪਾ ਕੇ ਸਿੱਖਿਆ ਸਾਣਾ ਪੀਣਾ ਨੀ ਲਾਲ ਭਰੀ ਦੇ ਵਾਜੋ ਮੁਸ਼ਕਲ ਹੋ ਗਈ ਅਡੀਨਾ ਨੀ ਥੱਕ ਗਈ ਤੈਨੂੰ ਮੈਂ ਸਮਝਾਉਂਦੀ ਤੀਰ ਸਮਝ ਕੇ ਆਉਣੀ ਆਉਂਦੀ ਤੇਰੀ ਅਕਲ ਖਨੇ ਵਿੱਚ ਪਾਉਂਦੀ ਸਾਡੀ ਘਰ ਬਰਬਾਦੀ ਦੇ ਦਾਰੂ ਚੌਦਾਂ ਦੇ ਦੀ ਫਿਰ ਰੋਜ਼ ਰੋਜ਼ ਨੀ ਆਉਣੀ ਇਹ ਦਿਨ ਰੋਜ਼ ਰੋਜ਼ ਨੀ ਆਉਣੀ ਮੈਂ ਕੇ ਰਹਿਣਾ ਸਦਾ ਪਰਾਉਣੀ ਦਾਰੂ ਪੀ ਤੇ ਬੱਕਰੇ ਬਣਾਉਣੇ ਤਪਦੇ ਰੱਖਣੇ ਚੁੱਲੇ ਨੀ ਦਾਰੂ ਪੀ ਪਰ ਜਾਈਏ ਲੁੱਟ ਲੈਣ ਦੇ ਗੁੱਲੇ ਨੀ ਨਾਰੋ ਪੀ ਪਰ ਜਾਈਏ ਸੁੱਕ ਲੈਣ ਦੇ ਗੁੱਲੇ ਨੀ ਅੱਜ ਤੈਨੂੰ ਮੈਂ ਸਮਝਾਉਂਦੀ ਤੈਨੂੰ ਕਾਫੀ ਲੰਬਾ ਸੁਣਾ ਗਿਆ ਜੀ ਭੁੱਲੇ ਕਿਉਂ ਵੈਸੇ ਨਵੀਂ ਦੁਕਾਨ ਤੇ ਆ ਗਏ ਨਾ ਥੋੜਾ ਜਿਹਾ ਉੱਥੇ ਪ੍ਰੋਬਲਮ ਆਉਂਦੀ ਹੈ ਜੇ ਪਹਿਲਾਂ ਵਾਲੀ ਦੁਕਾਨ ਤੇ ਗਿੱਜੇ ਵੀ ਸੀਗੇ ਹੁਣ ਇੱਥੇ ਵੈਸੇ ਤਾਂ ਕੈਮਰ ਕੁਮਰ ਲੱਗਿਆ ਵਾ ਆਵਾਜ਼ ਥੋੜੀ ਘੱਟ ਸੁਣਦੀ ਆ ਪਰ ਇੱਥੇ ਨਾ ਮੋਟਰਸਾਈਕਲ ਦੀਆਂ ਆਵਾਜ਼ਾਂ ਬਹੁਤ ਜ਼ਿਆਦਾ ਮੈਨੂੰ ਖੁਦ ਨੂੰ ਸੁਣੀ ਜਾਂਦੀਆਂ ਤੇ ਉਸ ਕਰਕੇ ਪ੍ਰੋਬਲਮ ਪੈਂਦੀ ਹੈ ਨਹੀਂ ਨਹੀਂ ਕੋਈ ਗੱਲ ਨੀ ਆਪਾਂ ਇੱਥੇ ਵੀ ਆਦਤ ਬਣਾ ਲੈਣੀ ਹੈ ਫਿਰ ਤੁਸੀਂ ਇੱਥੋਂ ਵੀ ਸੋਹਣਾ ਗੀਤ ਸੁਣਾਓਗੇ ਪਰ ਬਹੁਤ ਵਧੀਆ ਲੱਗਿਆ ਤੁਸੀਂ ਇਸ ਮੰਚ ਤੇ ਬਹੁਤ ਸੋਹਣਾ ਗੀਤ ਸੁਣਾਇਆ ਸ਼ੁਕਰੀਆ ਹੰਸਾ ਜੀ ਸੋ ਇਸ ਵੇਲੇ ਸਾਡੇ ਨਾਲ ਇੱਕ ਬਿਲਕੁਲ ਨਵਾਂ ਨੰਬਰ ਜਿਹੜੇ ਸਾਡੇ ਸਰੋਤਿਆਂ ਦੀ ਸਾਂਝ ਬਣੀ ਹੈ +9 6 ਹੁਣ ਪਤਾ ਨੀ ਕਿੱਥੋਂ ਕਾਲ ਹੈ ਤੇ ਜ਼ਰੂਰ ਜਾਣਦੇ ਆ ਜੀ ਇਹਨਾਂ ਨਾਲ ਸਾਂਝ ਬਣਾ ਕੇ ਸੋ ਸਵਾਗਤ ਜੀ ਪ੍ਰੋਗਰਾਮ ਚ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਜੀ ਸਤਿ ਸ੍ਰੀ ਅਕਾਲ ਤੁਹਾਨੂੰ ਵੀ ਸਵਾਗਤ ਪ੍ਰੋਗਰਾਮ ਚ ਕਿੱਥੋਂ ਬੋਲ ਰਹੇ ਹੋ ਕੌਣ ਬੋਲ ਰਹੇ ਹੋ ਮੈਂ ਜੀ ਧਰਤੀ ਤੋਂ ਲਾਚੀ ਰਾਮ ਜੱਖੋ ਬੋਲ ਰਿਹਾ ਜੀ ਕੁਵੈਤ ਤੋਂ ਲਾਚੀ ਰਾਮ ਲਸ਼ਕਰੀ ਰਾਮ ਜੱਖੂ ਲਸ਼ਕਰੀ ਰਾਮ ਜੱਖੂ ਲਸ਼ਕਰੀ ਲਸ਼ਕਰੀ ਰਾਮ ਜੱਖੂ ਨਾਮ ਬੜਾ ਤੁਹਾਡਾ ਯੂਨੀਕ ਜਿਹਾ ਤੇ ਲਸ਼ਕਰੀ ਰਾਮ ਜੱਖੂ ਜੀ ਪਹਿਲਾਂ ਤੇ ਨਾਮ ਦਾ ਇਤਿਹਾਸ ਹੀ ਦੱਸ ਦੋ ਵੀ ਕਿਵੇਂ ਨਾਮਕਰਨ ਹੋਇਆ ਬਹੁਤ ਸੋਹਣਾ ਨਾਮ ਮਾਤਾ ਪਿਤਾ ਨੇ ਰੱਖਿਆ ਨਾਮ ਇਹ ਜਿਹੜਾ ਨਾ ਤੁਹਾਡੀ ਦਵਿੰਦਰ ਕੌਰ ਧਾਰੀਵਾਲ ਭੈਣ ਜਿਹੜੀ ਮੇਰੀ USA ਤੋਂ ਹਾਂਜੀ ਅੱਗੇ ਵੀ ਉਹਨਾਂ ਨੇ ਕਿੱਸਾ ਥੋੜਾ ਜਿਹਾ ਮੈਂ ਕਿਸੇ ਵਜ੍ਹਾ ਕਰਕੇ ਨਿਰਣੇ ਕਰ ਕੀਤਾ ਤੇ ਪਹਿਲੀ ਵਾਰੀ
ਪਹਿਲੀ ਵਾਰੀ ਆ ਤੁਹਾਡੇ ਪ੍ਰੋਗਰਾਮ ਤੇ ਮੈਂ ਹਾਜ਼ਰ ਹਾਂ। ਉਹਨਾਂ ਦੀ ਮੈਨੂੰ ਪ੍ਰੇਰਣਾ ਸੀ ਮੇਰੀ ਭੈਣ ਆ ਉਹ ਤੇ ਤੁਸੀਂ ਜਰੂਰ ਆਓ ਤੇ ਇੱਥੇ ਸਾਡੀ ਪੰਜਾਬੀ ਸਾਥੀ ਬਣਾਈ ਆ ਪੰਜਾਬੀ ਲਿਟਰੇਚਰ ਨਾਲ ਅਟੈਚ ਹੋ ਗਏ ਆ। ਮੈਂ ਤੁਹਾਨੂੰ ਕੁਛ ਤੁਹਾਨੂੰ ਗਜ਼ਲ ਸੁਣਾਉਣੀ ਸੀਗੀ। ਮੈਂ ਜਿਹੜਾ ਸਾਡੇ ਸਾਧੂ ਸਿੰਘ ਹਮਦਰਦ, ਸ਼ਿਵ ਕੁਮਾਰ ਬਟਾਲਵੀ, ਸੰਤ ਰਾਮ ਦਾਸ ਸਿੰਘ, ਗੁਰਦਾਸ ਰਾਮ ਆਲਮ, ਇਹਨਾਂ ਨੇ ਸਾਰਿਆਂ ਨੇ ਜ਼ਿੰਦਗੀ ਮੈਂ ਬਤਾਈ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਸ ਮੰਚ ਤੇ ਸਾਡੇ ਨਾਲ ਸਾਂਝ ਬਣਾ ਰਹੇ ਹੋ। ਸੋ ਬਿਲਕੁਲ ਤੁਹਾਡੇ ਤੋਂ ਬਹੁਤ ਸਾਰੀਆਂ ਗੱਲਾਂ ਆਉਣ ਵਾਲੇ ਦਿਨਾਂ ਚ ਜਾਣਦੇ ਵੀ ਰਹਾਂਗੇ ਤੇ ਅੱਜ ਤੁਹਾਡੀ ਆਵਾਜ਼ ਚ ਸਾਨੂੰ ਗਜ਼ਲ ਸੁਣਨ ਨੂੰ ਮਿਲ ਰਹੀ ਹੈ। ਸੋ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਤੇ ਰੇਡੀਓ ਚੈਨ ਪਰਦੇਸੀ ਦੇ ਇਸ ਪ੍ਰੋਗਰਾਮ ਦੇ ਪਰਿਵਾਰ ਦੇ ਵਿੱਚ ਤੁਹਾਡਾ ਨਿੱਘਾ ਜਿਹਾ ਸਵਾਗਤ, ਬਹੁਤ ਵਧੀਆ ਲੱਗਿਆ ਜੀ। ਥੋੜਾ ਜਿਹਾ ਮੈਂ ਪਿਛੋਕਰ ਪੁੱਛਣਾ ਚਾਹੁੰਦਾ, ਚੰਨ ਪਰਦੇਸੀ ਰੇਡੀਓ ਤਾਂ ਬਹੁਤ ਕਾਫੀ ਪੁਰਾਣਾ ਮਸ਼ਹੂਰ ਹੈ, ਕਿੱਥੋਂ ਇਸ ਵੇਲੇ ਲਾਈਵ ਚੱਲ ਰਹੇ ਹਾਂ ਜੀ? ਫਿਲਹਾਲ ਇਸ ਵੇਲੇ ਲਾਈਵ ਆਪਾਂ ਪਟਿਆਲਾ ਤੋਂ ਚੱਲ ਰਿਹਾ ਇਹ ਸ਼ੋਅ, ਪਰ ਇਹਦਾ ਜਿਹੜਾ ਮੇਨ ਹੈੱਡ ਆਫਿਸ ਕਹਿ ਸਕਦੇ ਹੋ ਅਮਰੀਕਾ ਸ਼ਿਕਾਗੋ ਹੈ। ਵੈਰੀ ਗੁੱਡ, ਬਹੁਤ ਚੰਗੀ। ਮੈਂ ਨਾ ਇਹਨਾਂ ਸਾਰਿਆਂ ਨਾਲ ਹੀ ਮੈਂ ਜਿਹੜੀ ਗੱਲ ਕਰਦਾ, ਜਿਹੜੇ ਮੇਰੇ ਜਿਹੜੇ ਉਸਤਾਦ ਆ ਮੇਰੇ ਦੀਪਕ ਜਤੋਈ ਉਹ ਸਾਡੇ ਕਾਫੀ ਉਸਤਾਦ, ਉਹਨਾਂ ਦੀ ਜਿਹੜੀ ਬੇਟੀ ਸਾਡੇ ਪਿੰਡ ਵਿੱਚ ਜਿੰਦਰ ਘਾਣੇ ਘਰ ਆ ਯੂਨੀਵਰਸਿਟੀਆਂ ਦੇ ਵਿੱਚ ਉਹ ਲੱਗਿਆ, ਉਹਦੇ ਗਾਣੀਆਂ ਕੁਣੀਆਂ ਨਾਵਲ ਵਗੈਰਾ ਲੱਗੇ ਆ। ਪੁਰਾਣੀ ਮੈਂ ਅਟੈਚ ਗਿਆਨੀ ਬੀ ਐਮ ਏ ਕੀਤੀ ਹੈਗੀ ਇਸ ਖੇਤਰ ਦੇ ਵਿੱਚ ਜੀ, ਤੇ ਮੈਂ ਮੇਰਾ ਉਸਤਾਦ ਆ ਬਹੁਤ ਹੀ ਰਿਸਪੈਕਟਡ ਟ੍ਰਿਪਲ ਐਮ ਏ ਡਾਕਟਰ ਰਣਧੀਰ ਸਿੰਘ ਚੰਦ। ਕਿਆ ਬਾਤ ਹੈ ਡਾਕਟਰ, ਮੈਂ ਜਿਹੜਾ ਸਾਧੂ ਸਿੰਘ ਹਮਦਰਦ, ਅਜੀਤ ਕੁਮਾਰ ਵਾਲਾ, ਸ਼ਿਵ ਕੁਮਾਰ ਬਟਾਲਵੀ, ਸਮੀਸ਼ਾ, ਪ੍ਰੋਫੈਸਰ ਮੋਹਨ ਸਿੰਘ ਅਮਰਤਾ ਪ੍ਰੀਤਮ, ਮੈਂ ਇਹਨਾਂ ਦੀ ਸੰਗਤ ਕੀਤੀ ਹੈ। ਸੰਤ ਰਾਮ ਉਦਾਸੀ, ਗੁਰਦਾਸ ਰਾਮ ਆਲਮ, ਸ਼ਿਵ ਕੁਮਾਰ ਬਟਾਲਵੀ, ਪਾਸ਼ ਦੇ ਨਾਲ ਅਸੀਂ ਸਾਡੇ ਘਰ ਆਉਂਦਾ ਜਾਂਦਾ ਰਿਹਾ, ਅਸੀਂ ਪਾਸ਼ ਦੀ ਗੱਲ ਕਰਦੇ ਹਾਂ। ਸਾਹਿਤਕ ਖੇਤਰ ਮੈਂ ਤੁਹਾਨੂੰ ਪਹਿਲੇ ਵਹਿਰ ਦੇ ਵਿੱਚ ਜਿਹੜੀ ਗਜ਼ਲ ਆ, ਗਜ਼ਲ ਪਹਿਲੇ ਵਹਿਰ ਦੇ ਵਿੱਚ ਮੈਂ ਤੁਹਾਨੂੰ ਜੇ ਸੁਣਾ ਦਿਆਂ ਤਾਂ ਥੋੜਾ ਜਿਹਾ ਮਨ ਨੂੰ ਥੋੜਾ ਸਕੂਨ, ਮੈਂ ਥੋੜਾ ਜਿਹਾ ਹਮ ਬਗ ਗਿਆ। ਜਿਹੜੀ ਮੇਰੀ ਗਜ਼ਲ ਹੈਗੀ ਆ, ਮੇਰੀ ਭੈਣ ਬੜੀ ਸਤਿਕਾਰ ਧਾਲੀਵਾਲ ਮੈਡਮ, ਜਿਹੜੀ ਧਾਲੀਵਾਲ ਯੂਐਸਏ ਤੋਂ ਕੈਲੀਫੋਰਨੀਆ, ਉਹਨਾਂ ਨੂੰ ਡੈਡੀਕੇਟ ਹੈ। ਉਹ ਇੱਦਾਂ ਚੇਤੇ ਆਉਂਦੇ ਸਾਰੇ ਲੋਕ, ਚੇਤੇ ਆਉਂਦੇ ਸਾਰੇ ਲੋਕ, ਕੁਝ ਮਿੱਠੇ ਕੁਝ ਖਾਰੇ ਲੋਕ, ਕੁਝ ਮਿੱਠੇ ਕੁਝ ਖਾਰੇ ਲੋਕ, ਉਹ ਭੈਣੇ ਚੇਤੇ ਆਉਂਦੇ ਸਾਰੇ ਲੋਕ, ਜੋ ਜਗ ਤੇ ਕੁਝ ਕਰੀ ਜਾਂਦੇ, ਜੋ ਜਗ ਤੇ ਕੁਝ ਕਰੀ ਜਾਂਦੇ ਉਹ ਸਤਕਾਰੇ ਲੋਕ, ਜਾਂਦੇ ਉਹ ਸਤਕਾਰੇ ਲੋਕ, ਬੀਬਾ ਚੇਤੇ ਆਉਂਦੇ ਸਾਰੇ ਲੋਕ, ਰਾਹ ਵਿੱਚ ਧੋਖਾ ਦੇ ਜਾਂਦੇ, ਰਾਹ ਵਿੱਚ ਧੋਖਾ ਦੇ ਜਾਂਦੇ, ਹੱਦੋਂ ਵੱਧ ਪਿਆਰੇ ਲੋਕ, ਹੱਦੋਂ ਵੱਧ ਪਿਆਰੇ ਲੋਕ, ਸਜਣੋ ਚੇਤੇ ਆਉਂਦੇ ਸਾਰੇ ਲੋਕ। ਭੈਣ ਮੇਰੀ ਨੂੰ ਇੱਕ ਸਪੈਸ਼ਲ ਡੈਡੀਕੇਟ ਆ, ਫੇਰੀ ਵੀ ਇੱਥੇ ਮਿਲ ਜਾਂਦੇ, ਫੇਰੀ ਵੀ ਇੱਥੇ ਮਿਲ ਜਾਂਦੇ, ਹੱਦੋਂ ਵੱਧ ਪਿਆਰੇ ਲੋਕ, ਫਿਰ ਵੀ ਇੱਥੇ ਮਿਲ ਜਾਂਦੇ, ਪ੍ਰੀਤਾਂ ਦੇ ਬਣ ਜਾਰੇ ਲੋਕ, ਚੇਤੇ ਆਉਂਦੇ ਸਾਰੇ ਲੋਕ। ਗਜ਼ਲ ਦਾ ਮਕਤਾ ਆ, ਜੱਫੂ
ਆਪਣੇ ਜੋ ਜ਼ਿੰਦਗੀ ਜੀ ਕੇ ਅਨਪਰਾਸ ਆ ਗਿਆ ਭੈਣ ਜੀ ਜੀ ਜਖੂ ਜਖੂ ਨੇ ਜਖੂ ਨੇ ਜੋ ਜ਼ਿੰਦਗੀ ਜੀ ਕੇ ਵੇਖੇ ਬਹੁਤ ਨਿਆਰੇ ਲੋ ਜਖੂ ਨੇ ਜੋ ਜ਼ਿੰਦਗੀ ਜੀ ਕੇ ਵੇਖੇ ਬਹੁਤ ਨਿਆਰੇ ਲੋ ਚੇਤੇ ਆਉਂਦੇ ਸਾਰੇ ਲੋ ਕੁਝ ਮਿੱਠੇ ਕੁਝ ਖਾਰੇ ਲੋ ਕੁਝ ਮਿੱਠੇ ਕੁਝ ਖਾਰੇ ਲੋ ਚੇਤੇ ਆਉਂਦੇ ਸਾਰੇ ਲੋ ਫੇਲਨ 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 ਫੇ ਫੇਲਨ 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 ਫੇ क्या बात है, बहुत सोहनी आवाज, बहुत सोहना अंदाज, ते शब्द देना चाहिए। मैं थोड़ा जा जी थोड़ा मैं मूड थोड़ा जा मैं मूड नहीं सी उनका भैन उनका मैं ਟੈਲੀਫੋਨ ਆਇਆ ਸੀ ਮੈਂ ਨਾਂ ਤਾਂ ਤੁਹਾਡਾ ਬਹੁਤ ਸੁਣਿਆ ਜਿਹੜੀ ਚੰਨ ਪਰਦੇਸੀ ਫਿਲਮ ਆਈ ਸੀ ਸ਼ਾਇਦ ਤੁਹਾਨੂੰ ਪਤਾ ਹੋਣਾ ਆ ਉਹ ਜਿਹੜੀ ਫਿਲਮ ਹੈ ਉਸ ਟਾਈਮ ਇੰਗਲੈਂਡ ਚ ਸੀਗਾ ਮੈਂ 8-9 ਕੰਟਰੀ ਦੇਖੇ ਆ ਤੇ ਉਮਰ ਸਿਆਣੀ ਹੈਗੀ ਆ ਚੇਤਾ ਵੀ ਭੁੱਲ ਗਿਆ ਮੈਂ ਰਾਹ ਦੇ ਵਿਚ ਕਿਤੇ ਜਾ ਰਿਹਾ ਸੀਗਾ ਹੁਣ ਇਸ ਵੇਲੇ ਤੇ ਮੇਰੇ ਕੋਲ ਕੋਈ ਕਾਪੀ ਪੈਨ ਕੁਛ ਨਹੀਂ ਸੀ ਮੇਰੀ ਜਿਹੜੀ ਡਾਇਰੀ ਵਗੈਰਾ ਕੋਈ ਵੀ ਕਿਤਾਬ ਵੀ ਇੱਕ ਲਿਖੀ ਮੋਹ ਪੰਜਾਬੀ ਦਾ ਮੋਤਾ ਸਿੰਘ ਸਰਾਏ ਸਾਡੇ ਸਰਪਰਾਜ ਯੂਕੇ ਤੋਂ ਤੇ ਬਾਕੀ ਕਾਫੀ ਇਸ ਤਰ੍ਹਾਂ ਦਾ ਮਾੜਾ ਮੋਟਾ ਆਪਣੇ ਸਿਹਤ ਨਾਲ ਜੁੜੇ ਹੈਗੇ ਆ ਮਨ ਦੀ ਖੁਰਾਕ ਹੈਗੀ ਆ ਜਦੋਂ ਕੋ ਨਾ ਜਦੋਂ ਕਿਤੇ ਕੋਈ ਮਨ ਖੁਸ਼ੀ ਵਿਚ ਹੁੰਦਾ ਜਾਂ ਗਮੀ ਹੁੰਦਾ ਜਾਂ ਉਦਾਸ ਹੁੰਦਾ ਜਾਂ ਸਾਡਾ ਮਾਹੌਲ ਆ ਜਾਂ ਸਾਡਾ ਜਮਾਨਾ ਜਿਹੜਾ ਜਾ ਰਿਹਾ ਹੈ ਕਿ ਨਹੀਂ ਮੈਂ ਫੇਰ ਵੀ ਕਿਤੇ ਹਾਰੀ ਡੇਲੀ ਹੁੰਦਾ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀਗਾ ਤਾਂ ਮੈਨੂੰ ਦੱਸਿਓ ਮਾੜੀ ਲਸ਼ਕਰੀ ਜੀ ਆਪਣਾ ਪ੍ਰੋਗਰਾਮ ਡੇਲੀ ਹੁੰਦਾ ਔਰ 5:30 ਤੋਂ ਲੈ ਕੇ 6:30 ਵਜੇ ਤੱਕ ਭਾਰਤੀ ਸਮੇਂ ਦੇ ਅਨੁਸਾਰ ਇਹ ਚੱਲਦਾ ਤੇ ਹਰ ਰੋਜ਼ ਪ੍ਰੋਗਰਾਮ ਦੇ ਵਿਚ ਇਕ ਵੱਖਰਾ ਰੰਗ ਹੁੰਦਾ ਕਈ ਵਾਰ ਆਪਾਂ ਟੋਪਿਕ ਲੈ ਕੇ ਆਉਂਦੇ ਹਾਂ ਡਿਸਕਸ਼ਨ ਹੁੰਦੀਆਂ ਨੇ ਤੇ ਕਈ ਵਾਰ ਆਪਾਂ ਕਲਾਮੰਜ ਸਿਲਸਿਲਾ ਹੁੰਦਾ ਫਰਮਾਇਸ਼ੀ ਗੀਤ ਵੀ ਹੁੰਦੇ ਆ ਸੋ ਹਰ ਦਿਨ ਦਾ ਇਕ ਨਵਾਂ ਰੰਗ ਹੁੰਦਾ ਔਰ ਇਸੇ ਸਮੇਂ ਤੇ ਇਹ ਪ੍ਰੋਗਰਾਮ ਹਮੇਸ਼ਾ ਲਾਈਵ ਰਹਿੰਦਾ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਤੇ ਸ਼ਨੀਵਾਰ ਨੂੰ ਇਸ ਪ੍ਰੋਗਰਾਮ ਨੂੰ ਤੁਸੀਂ 2 ਘੰਟੇ ਲੇਟ ਸੁਣ ਸਕਦੇ ਹੋ ਠੀਕ ਹੈ ਜੀ ਬਹੁਤ ਸੋਹਣਾ ਲੱਗਾ ਜੀ ਚੰਨ ਪਰਦੇਸੀ ਮੈਨੂੰ ਤਾਂ ਫਿਲਮ ਵੀ ਯਾਦ ਆ ਗਈ ਤੁਹਾਡੀ ਯਾਦ ਵਿੱਚ ਪਟਿਆਲੇ ਦੀ ਵੀ ਯਾਦ ਆ ਗਈ ਪਟਿਆਲੇ ਮੇਰੇ ਮੁੰਡੇ ਨੇ ਉੱਥੇ ਇੰਜੀਨੀਅਰਿੰਗ ਕੀਤੀ ਹੈ ਪੰਜਾਬੀ ਯੂਨੀਵਰਸਿਟੀ ਤੋਂ ਉਮਰ ਦੀ ਵਡੇਤੀ ਮੈਂ ਕਈ ਗੱਲਾਂ ਨਾਲ ਜਦੋਂ ਗੱਲਬਾਤ ਸੁਣੀ ਕਿ ਮੈਂ ਇੱਦਾਂ ਉਹਦਾ ਚੋਲਾ ਲਕੋਰ ਨਹੀਂ ਰੱਖਦਾ 65 ਦੇ ਕਰੀਬ ਹੈਗੇ ਆ ਤੇ ਬਹੁਤ ਸੋਹਣਾ ਲੱਗਾ ਤੁਹਾਡੇ ਨਾਲ ਬਾਕੀ ਏਦਾਂ ਸਾਡੇ ਤੋਂ ਤੁਸੀਂ ਵੱਡੇ ਆ ਜਾਂ ਛੋਟੇ ਮੈਂ ਕੁਛ ਕਹਿ ਨਹੀਂ ਸਕਦਾ ਤੇ ਮੈਂ ਤੁਹਾਡੀ ਇੱਜ਼ਤ ਕਰਦਾ ਬਹੁਤ ਕਰਦਾ ਜਿਹੜਾ ਬੋਲਣ ਦਾ ਪ੍ਰੋਨਾਂਸੀਏਸ਼ਨ ਆ ਜੋ ਤੁਹਾਡਾ ਤਰੀਕਾ ਸਲੀਕਾ ਹੈਗਾ ਆ ਤੇ ਅਸੀਂ ਤਾਂ ਆਪਣੀ ਜਾਨੀ ਕਿ ਜ਼ਿੰਦਗੀ ਹੰਢਾ ਲਈ ਹੈ ਤੇ ਦੇਖਦੇ ਆ ਫੇਰ ਵੀ ਮੈਂ ਕਿਤੇ ਗਜ਼ਲ ਦੇ ਵਿੱਚ ਜਿਹੜੀ ਨਾ ਮੈਂ ਪਹਿਲੇ ਬੈਰ ਦਿੱਤੀ ਹੈ ਗਜ਼ਲ ਤੋਂ ਜਿਹੜੀ ਜ਼ਿਆਦਾ ਜਿਹੜੀ ਪਹਿਲੇ ਬੈਰ ਜਿਹੜੀ ਗਜ਼ਲ ਦਿੱਤੀ ਹੈ ਸ਼ਿਵ ਕੁਮਾਰ ਨੇ ਲਿਖੀ ਹੈ ਤੇ ਜਾਂ ਸਾਡੇ ਜਿਹੜੇ ਉਸਤਾਦ ਆ ਸਭ ਸਿੰਘ ਹਮਦਰਦ ਅਜੀਤ ਕੁਮਾਰ ਦੇ ਜਿਹੜੇ ਮਾਲਕ ਸੀਗੇ ਉਹਨਾਂ ਦੀ ਆਪਣੇ ਕੀ ਨਾਂ ਜਸਵੰਤ ਸਿੰਘ ਕਮਲ ਇਹਨਾਂ ਦੀ ਵੀ ਸੰਗਤ ਕੀਤੀ ਹੈ ਗਿਆਨੀ ਕੀਤੀ ਹੈ BMA ਕੀਤੀ ਹੈ ਤੇ ਇਹਨਾਂ ਨਾਲ ਰਚੇ ਹੈਗੇ ਆ ਜ਼ਿੰਦਗੀ ਦੇ ਦੁੱਖ ਸੁੱਖ ਦੇ ਮੰਤਰੇ ਹੰਡਾਏ ਆ ਮੇਰੇ ਕੋਲ ਕੋਈ ਤਿਆਰੀ ਨਹੀਂ ਸੀਗੀ ਸਿੱਧੀ ਗੱਲ ਕਰਦੇ ਲਸ਼ਕਰੀ ਜੀ ਬਿਨਾਂ ਤਿਆਰੀ ਤੋਂ ਵੀ ਤੁਸੀਂ ਬਹੁਤ ਸੋਹਣਾ ਰੰਗ ਬੰਨਿਆ ਸੋ ਕਲਾ ਮੰਜ ਆਪਣਾ ਸਿਲਸਿਲਾ ਵੀ ਕਲਾ ਦਾ ਹੀ ਹੈ ਸੋ ਬਾ ਕਮਾਲ ਕਲਾ ਤੁਹਾਡੇ ਕੋਲ ਹੈਗੀ ਹੈ ਆਉਣ ਵਾਲੇ ਦਿਨਾਂ ਦੇ ਵਿਚ ਉਮੀਦ ਹੈ ਕਿ ਜ਼ਰੂਰ ਤੁਹਾਡੇ ਨਾਲ ਸਾਂਝ ਪੈਂਦੀ ਰਹੂਗੀ ਤੇ ਤੁਹਾਡੀ ਕਲਾ ਦਾ ਜਿਹੜਾ ਅਸੀਂ ਆਨੰਦ ਮਾਣ ਜੀ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਦੇ ਨਾਲ ਤੁਸੀਂ ਜੁੜੇ ਪ੍ਰੋਗਰਾਮ ਦਾ ਹਿੱਸਾ ਬਣੇ ਸੋ ਪ੍ਰੋਗਰਾਮ ਨਾਲ ਜੁੜਨ ਦੇ ਲਈ ਸਾਂਝ ਬਣਾਉਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਲਸ਼ਕਰੀ ਰਾਮ ਜੀ ਕੁਵੈਤ ਤੋਂ ਤੁਸੀਂ ਇਸ ਮੰਚ ਤੇ ਸਾਡੇ ਨਾਲ ਆਏ ਸੋ ਬਹੁਤ ਵਧੀਆ ਲੱਗਿਆ ਬਹੁਤ ਸਾਰੀਆਂ ਕਾਲਾਂ ਤੁਹਾਡੀਆਂ ਅੱਜ ਮਿਸ ਕਾਲ ਦੇ ਰੂਪ ਦੇ ਵਿਚ ਬਦਲ ਗਈਆਂ ਨੇ ਤੁਹਾਡੇ ਸਾਰੇ ਸਰੋਤਿਆਂ ਤੋਂ ਦਿਲੋਂ ਮੈਂ ਮਾਫੀ ਚਾਹੁੰਦੀ ਹਾਂ ਪਰ ਇਸ ਵੇਲੇ ਸੇਮਾ ਜੀ ਫਰੀਦਕੋਟ ਤੋਂ ਸਾਡੇ ਨਾਲ ਨੇ ਸੋ ਸੇਮਾ ਜੀ ਸਵਾਗਤ ਮਿੰਟ ਆਪਣੇ ਕੋਲ ਡੇਢ ਮਿੰਟ ਦੇ ਵਿਚ ਕੀ ਸੁਣਾਓਗੇ ਆ ਜਾਓ ਫਿਰ ਫਟਾਫਟ ਸਤਿ ਸ੍ਰੀ ਅਕਾਲ ਮੈਡਮ ਜੀ ਜੀ ਸਤਿ ਸ੍ਰੀ ਅਕਾਲ ਹਾਂਜੀ ਬਸ ਡੇਢ ਮਿੰਟ ਦਾ ਪਰ ਹਾਜ਼ਰੀ ਮਨਜ਼ੂਰ ਕਰ ਲੋ ਜੀ ਅੱਜ ਦੀ ਬਿਲਕੁਲ ਜੀ ਬਿਲਕੁਲ ਸੇਮਾ ਜੀ ਹਾਜ਼ਰੀ ਤੁਹਾਡੀ ਬਿਲਕੁਲ ਮਨਜ਼ੂਰ ਹੈ ਸੋ ਬਾਕੀ ਕਾਫੀ ਸਾਰੀਆਂ ਮਿਸ ਕਾਲ ਤਮਾਮ ਹੋਰ ਵੀ ਸਾਡੇ ਜ਼ਰੂਰਤ ਹੈ ਜਿਨ੍ਹਾਂ ਦੀ ਆ ਰਹੀਆਂ ਨੇ ਪਰ ਬਹੁਤ ਵਧੀਆ ਲੱਗਦਾ ਕਿ ਤੁਸੀਂ ਇਸ ਮੰਚ ਤੇ ਸਾਡੇ ਨਾਲ ਚੱਲਦੇ ਹੋ ਸਾਡੇ ਲਈ ਇਸ ਤੋਂ ਵੱਡੀ ਖੁਸ਼ੀ ਦੀ ਕੋਈ ਗੱਲ ਨਹੀਂ ਹੈ ਜੀ ਮੈਂ ਦੋ ਕਲਾਣਾ ਸੁਣਾ ਦਿੰਦਾ ਜੀ ਆਜੋ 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 ਹਾਂਜੀ ਮੇਰਾ ਰਚਨਾ ਦਾ ਨਾਮ ਹੈ ਜੀ ਮੌਤ
आखिर नू है मौत दी गड्डी चढ़ना बंदे ने आखिर है मौत दी गड्डी चढ़ना बंदे ने ज्योना इत झूठ सच है मरना बंदे ने जो कली खजाने जाना ठगिया चोरिया नाल एक दिन वांग जो आ रही सब कुछ हरना बंदे ने खुदी हंकार दे नाल जो भरिया फिरदा है इथे डुबजू वध विचकार कदों फिर तरना बंदे ने कामयाबी नहीं मिलती है घर बैठिया नू सेमे जे नाल हालातां सिखिया ही नहीं लड़ना बंदे ने है अकल बिना की फायदा दस खां इलमां दा है अकल बिना की फायदा दस खां इलमां दा भावे सब कुछ सिख लिया है पढ़ना बंदे ने रब दा बख्शा भावे सब कुछ कोले है इस दे रब दा बख्शा भावे सब कुछ कोले है इस दे पर अग ईरखा वाली फिर भी फड़ना बंदे ने जो हर वेले ही गल्ला करदा वैर विरोध दियां है रामे आनियां बंदे अथो मरना बंदे ने है रामे आनियां बंदे अथो मरना बंदे ने। धन्यवाद जी। क्या बात है रामेना जी, बहुत सोहनी रचना। सो जदों तुसीं मौत दी गड्डी दी गल कीती मेरे पिछे गड्डी ने हॉर्न भी बजाता तो मैनूं लग्या कि सच्ची मुची ना आ गई होवे। सो बहुत बहुत शुक्रिया प्रोग्राम दे नाल जुड़न दे लई, बहुत सोहनी रचना जिहड़ी इस मंच ते सानू सुनाउण दे लई, सो शुक्रिया। ते कुलवंत जी इटली तों तुहाडियां बहुत सारियां मिस कॉल, बलविंदर बिल्ला जी तुहाडियां भी बहुत सारियां मिस कॉल 923, बलवंत जी सिरेवाला तों तुहाडियां भी मिस कॉल, जगदीश जी तुहाडियां भी मिस कॉल, बहुत सारियां मिस कॉल। अज दे मैं कहनी आं वी ढेर ही लग गया मिस कॉल दा, ते सुनेहे तुहाडे जिहड़े ओह भी बहुत सारे आए होए आ, फटाफट सुनेहे पढ़ लईए। सो प्रोग्राम दे विच बलराज सिंह बसी जी जिहड़े आ वैनकूवर तो प्रोग्राम दे नाल जुड़े, कहिंदे अज मैं एक मैरिज दे विच बिजी हां पर जदों भी मैनूं टाइम लग्गिया मैं तुहाडे सारिआं दे नाल सांझा जरूर बनाऊंगा। सो शुक्रिया सुजीत सिंह औलक जी प्रोग्राम दे नाल, बहुत सोहनी रचना जिहड़ी पहुंची हुई है। ते अज मैं माफी चाहूंगी, अज बालियां फिर रचनावां रहिणगियां। रामजीत कंगूड़ा जी तुसीं अज भी डिलीट नहीं करनी, आपां बहुत जल्द तुहाडी रचना दी सांझ पावांगे। ते हरजिंदर छिंदा जी पत्ती सुखू नथाणा तो बहुत छेती डिलीट कर गए हो, मैनूं लगदा शायद मैं पढ़ भी दिंदी जो छोटी रचना हुंदी, पर बहुत बहुत शुक्रिया साडे नाल सांझ बणाउण दे लई। ते जगदीश जी कहिंदे अज वाला गीत मैं दुबारा कदे फिर सांझा करांगा, सो बिल्कुल सानूं इंतजार रहूगा। ते कुलवंत जी हरदयाल जी तुहाडे तों भी माफी चाहनी आ। ते मरजाना पापी जी मनप्रीत जी दी एनीवर्सरी दियां बहुत बहुत मुबारकां दे रहे ने, ते नाल नाल बहुत सारे सुनेहे अज वाकई रह गए ने, ते मैं तुहाडे सारे तों माफी चाहनी आ। अगले प्रोग्राम दे विच फिर तो सांझ बनाउण दी कोशिश, कल दे प्रोग्राम च रह गए जिहड़े सुनेहे ने उहनां दी सांझ बनावांगे। फंड रेजिंग जरूर याद रखना, ते रेडियो नूं अपनी मेहनत दी कमाई दे विच सहयोग जरूर करिओ। ते दिओ फिर गगनदीप नूं इजाजत, यूट्यूब लिंक जदों तुहाडे कोल पहुंचे लाइक शेयर कमेंट जरूर कर दिया करो, क्योंकि तुहाडे इस साथ दी वी रेडियो नूं सदा जरूरत रहिंदी है। अज दा प्रोग्राम इत्थे समाप्त हुंदा, दिओ गगनदीप नूं इजाजत। सो कल फिर मिलांगे नवे प्रोग्राम दे नाल, इसे समय ते शो होएगा दीप लाइव।